जसरी देख रहे तुसी, मैं के पी सिंह टू द पॉइंट वी तुहाडा सब दा स्वागत करदा। अफगानिस्तान जिस मुल्क विच तालिबान दा खौफ इस वक्त इन्ना है कि लोग जहाज दे नाल लटकते पए है, लोग लटकते हुए मरते पए है, खून नाल लाशां उत्थे लथपथ दिखदियां पईआं, इह प्रत्यक्षदर्शी दसदे पए है। स्टूडियो विच बैठ के असीं इह चीज़ां दा अहसास नहीं कर सकते, हो सकदा कि असीं इस नूं इन्ना संजीदगी नाल वी ना लैंदे पईए होईए, पर इह साडे सारे खित्ते दे लई बहुत वड्डा मुद्दा है। तो इन मुद्दों के विचाले हालात बहुत बदलने वाले है। अज असी नहीं सोच पा रहे, कुछ महीने पहला तो यह चर्चा छिड़ी सी, पर चर्चा इन्नी संजीदगी नहीं दी गई, कहते नहीं एडा वड्डा कोई खतरा नहीं है। पर हुण खतरा की हैगा, सवाल बहुत सारे है, तो सवाल ये उठने लाजमी है कि है जिहड़े अफगानिस्तान विच लोग है सिर्फ उन्हां वास्ते यह खतरा हैगा, जां भारत चीन अफगानिस्तान पाकिस्तान ते अमरीका इन्हां सारे मुल्कां ते की असर होने वाला, रशिया तक की असर होने वाला, सारे सवाल होने लाजमी है। अफगानिस्तान तो तालिबान तक खतरे च कौन कौन, पहले पांच तस्वीरें तुम दिखा दिए फटाफट, उस तो बाद असं चर्चा शुरू करांगे। पांच तस्वीरें तो टीवी स्क्रीन पर, अफगानिस्तान के इन हालातों लिए कौन जिम्मेवार है, गली गली तालिबान है, जिहड़ा देश दे राष्ट्रपति मुल्क छड़ जाण आपदा राष्ट्रपति गनी तो फिर हालात समझे जा सकते हैं। काबुल एयरपोर्ट से भाजड़ा पईआं होईआं, लोग जाना चाहते हैं उत्थों, किहड़े लोग जाना चाहते हैं, तो सारे वड्डे वड्डे देश है जिहड़े वो अपीलां करदे पए आ तालिबान नूं कि जिहड़े लोग जाना चाहते उन्हां नूं जान दित्ता जाए, पर काबुल एयरपोर्ट ते कब्जा हो चुकिया, भाजड़ा पईआं होईआं, लोग तरह तरह करते पे, खौफ दी तस्वीरां तुसीं देख सकते हो। ये तस्वीर भी तुहाडी टीवी स्क्रीन पर है, जहाज के नाल लोग इस तरीके दौड़ते पे है जिवें कोई बस आटो रिक्शा होवे, ते जो तुसीं जहाज के नाल लटकते हो तो फिर ये मौतां जिहड़ियां असमान तो दिखदियां पईआं, इहोजीआं तस्वीरां जिन्हां नूं दिखाना नहीं चाहिए गा पर दिखाणियां पै रहीआं, क्योंकि तुहानूं असल तस्वीर पता लगनी चाहिए है। तालिबान के कब्जे में अफगान है या अफगानिस्तान है, सवाल अपने आप वड्डे आ। तालिबान का खौफ क्यों इन्ना ज़्यादा, यह सवाल भी बड़ा महत्वपूर्ण है। वड्डा सवाल असीं इक्को पुछांगे, अफगानिस्तान ते तालिबान के कब्जे का पूरी दुनिया से की असर है, कल्ले भारत का नहीं पूरी दुनिया से की असर है, यह सवाल होना चाहिए। असी इस जे सवाल को छोटा करके समझांगे तो फिर सानू समझ नहीं आएगी, सवाल को वड्डा करके ब्रॉडर प्रोस्पैक्टिव नाल समझना पवेगा, ता ही असी सवाल पूछ रहे हैं अफगानिस्तान ते तालिबान के कब्जे का पूरी दुनिया से की असर होगा। पहला साडा मौजूद आना तुहाडा तारफ कराने, तो उस तो बाद डिबेट शुरू करते। विक्रमजीत सिंह वार कोरसपोंडेंट ने, इन्हों अफगानिस्तान ते तालिबान पाकिस्तान चाइना के हालातों बारे पता, करगिल भी यह कवर कर चुके हैं, ये इतने डिबेट में अक्सर अफगानिस्तान का जिक्र करते होंगे ही, पर उदों इस मुद्दे को इन्ना सीरीयस नहीं लिया जाता सीगा, पर अफगानिस्तान ही चर्चा हो रही है तो पूरी दुनिया में हो रही है। विक्रमजीत सिंह सीनियर जर्नलिस्ट ने, बहुत स्वागत है विक्रमजीत सिंह। सरवन सिंह चन्नी भारतीय जनता पार्टी स्पोक्सपर्सन है, इन्होंने पार्टी की लाइन है, सरकार की लाइन है, अफगानिस्तान से सरकार पहला बोलती सी, हुण सरकार की विदेश नीति की कहती है, सरकार चुप बैठी है या सरकार कूटनीति जरिए कोई मसले हल करने लगी हुई है, ये वक्त पा के बोलिया जाऊगा, यह ना समझने की कोशिश करेंगे। चन्नी साहब थोड़ा बहुत स्वागत है, फॉर्मर IAS ने, प्रेस अवनाज सिंह सीनियर जर्नलिस्ट ने, प्रेस अवनाज सिंह ने लंबे समय तो इन सारिया जड़िया हकीकत है कि जड़िया देश तो विदेश तक उन्होंने देखिया वाचिया कवर भी किया, बहुत लंबा समा एक अंग्रेजी अखबार न यह जुड़े रहे दो दहाकों तक, तो इस तो अलावा टीवी चैनल्स के नाल भी जुड़े रहे। प्रेस अवनीत सिंह अवनाज सिंह इन सारा हालात का पता, तो इन्हों भी पता कि तालिबान के ना तो कितने सिर्फ डराया तो नहीं जा रहा, असल हालात की है, तालिबान का मतलब की होंगे, नफरत होंगी है तालिबान का मतलब जो होर होंगे, इन्होंने समझने की कोशिश करना। प्रेस अवनाज सिंह सर थोड़ा ही बहुत स्वागत है सर, सब तो पहला सवाल विक्रमजीत मैं तुम्हें तो करना सगा, पर मैं पहला चन्नी साहब तो सवाल ले लवा, क्योंकि चन्नी साहब की पार्टी की वड्डी मौजूदगी है केंद्र सरकार। चन्नी साहब, अफगानिस्तान के बारे हुण भारत की राय की है, भारत बोलेगा कि भारत को कोई खतरा तो नहीं है अफगानिस्तान के विचले हालातों तो? चन्नी साहब संजीदगी का विषय है, और असि एक बहुत ही डेंजरस जोन वाल वध रहे है, सारी मैं कहूंगा नॉट ओनली इंडिया बट द होल वर्ल्ड, जियो पोलिटिकल कंसीक्वेंसेस इन्होंने इस चीज के होंगे आने वाले समय के, पर बहुत मंदभागी घटना हैगी है जो इतने वरत गई। हालांकि एक दो दिन पहला न्यूज ये आ रही थी कि इट विल टेक 90 डेज फॉर तालिबान टू कैप्चर काबुल, पर वो आलमोस्ट ओवरनाइट टाइप ही हो गया और सरेंडर करता फौजा ने, और
ਫੌਜੀ ਹਥਿਆਰ ਲੈ ਚੰਨੀ ਕੇ ਵੀ ਸਾਹਿਬ ਚੰਨੀ ਸਾਹਿਬ ਉਹ ਇਹਦਾ ਮਤਲਬ ਹਾਂਜੀ ਸਾਡੀ ਮਿਸਕੈਲਕੂਲੇਸ਼ਨ ਹੋ ਗਈ ਤਾਂ ਹੀ ਅਸੀਂ ਉੱਥੋਂ ਭਾਰਤੀਆਂ ਨੂੰ ਕੱਢ ਨਹੀਂ ਸਕੇ ਚੰਨੀ ਸਾਹਿਬ, ਜਾਂ ਸਰਕਾਰ ਕੁਝ ਹੋਰ ਸੋਚਦੀ ਰਹੀ, ਕੋਈ ਹੋਰ ਨੀਤੀ ਦੇ ਜ਼ਰੀਏ ਇਹ ਸਾਰੀਆਂ ਚੀਜ਼ਾਂ ਹੱਲ ਕਰਨੀਆਂ ਸੀ ਚੰਨੀ ਸਾਹਿਬ? ਤੇ ਏਦਾਂ ਹੈਗਾ ਕਿ ਆਪਣੇ ਜਿਹੜੇ ਇੰਡੀਅਨਸ ਨੇ ਉਹਨਾਂ ਨੂੰ ਤਾਂ ਪਹਿਲਾਂ ਵੀ ਉੱਥੋਂ ਆਏ ਨੇ, ਅਕਸਰ ਆਉਂਦੇ ਰਹਿੰਦੇ ਨੇ ਜਦੋਂ ਜਦੋਂ ਵੀ ਹਾਲਾਤ ਖਰਾਬ ਹੋਏ ਨੇ, ਜਿੱਥੇ ਜਿੱਥੇ ਵੀ ਅਫਗਾਨਿਸਤਾਨ ਦੇ ਵਿੱਚ ਹਾਲਾਤ ਖਰਾਬ ਹੋਏ ਨੇ, ਔਰ ਹੁਣ ਵੀ ਐਡਵਾਈਜ਼ਰੀ ਸੀਗੀ ਵੀ ਸਾਰੇ ਬੰਦੇ ਆ ਸਕਦੇ ਨੇ, ਪਰ ਇਹ ਸ਼ਾਇਦ ਜਿਹੜੀ ਸਡਨ ਹੋਇਆ ਡਿਵੈਲਪਮੈਂਟ ਕਿ ਦਾ ਪ੍ਰੈਜ਼ੀਡੈਂਟ ਹੈਜ਼ ਫਲੈਡ ਦੀ ਕੰਟਰੀ, ਔਰ ਹੋਰ ਬਾਕੀ ਸਾਰੇ ਉਹਨਾਂ ਦੇ ਤਰ੍ਹਾਂ ਠੀਕ ਤਰ੍ਹਾਂ ਠੀਕ ਵਜ਼ੀਰ ਵਗੈਰਾ ਔਰ ਐਡਵਾਈਜ਼ਰ ਠੀਕ ਚੰਨੀ ਸਾਹਿਬ, ਕਮਾਂਡਰ। ਚੰਨੀ ਸਾਹਿਬ, ਚੰਨੀ ਸਾਹਿਬ, ਤੁਹਾਨੂੰ ਇਹ ਲੱਗਦਾ ਹੈ ਇੱਕ ਨਿੱਜੀ ਤੌਰ 'ਤੇ, ਜੇ ਮੈਂ ਤੁਹਾਨੂੰ ਸਮਝਣਾ ਚਾਹਾਂ, ਅਸੀਂ ਹਿੰਦੂ ਸਿੱਖ ਵਾਲੀ ਪੋਲਿਟਿਕਸ ਫਸ ਰਹੇ, ਅਸੀਂ ਅਸਲੇ ਹਾਲਾਤਾਂ ਦਾ ਅੰਦਾਜ਼ਾ ਨਹੀਂ ਲਗਾ ਸਕੇ ਚੰਨੀ ਸਾਹਿਬ, ਇਹ ਮੰਨਦੇ ਹੋ ਤੁਸੀਂ? ਨਹੀਂ ਦੇਖੋ, ਇਟਸ ਐਨ ਇੰਟਰਨਲ ਮੈਟਰ, ਬੇਸਿਕਲੀ ਤਾਂ ਉੱਥੋਂ ਦੀ ਇੰਟਰਨਲ ਮੈਟਰ ਸੀਗੀ, ਜਿਸ ਕਰਕੇ ਅਸੀਂ ਜਿਹੜਾ ਇੰਡੀਆ ਹੈਗਾ ਉਹਦੀ ਫੋਰਨ ਪਾਲਿਸੀ ਡਜ਼ ਨਾਟ ਫਾਲ ਐਂਡ ਬਲੀਵ ਇਨ ਐਕਸਪੈਂਸ਼ਨਿਜ਼ਮ, ਵੀ ਬਲੀਵ ਇਨ ਪੀਸ ਐਂਡ ਐਵਰੀਬਡੀ ਵੀ ਐਕਸਪੈਕਟ, ਚਾਹੇ ਜਿੰਨੇ ਵੀ ਸਾਡੇ ਨੇਬਰਿੰਗ ਕੰਟਰੀ ਨੇ ਜਾਂ ਵਰਲਡ ਗਲੋਬਲੀ, ਕਿ ਹਰੇਕ ਮੁਲਕ ਆਪਣੇ ਆਪਣੀ ਪੀਸ ਔਰ ਆਪਣੀ ਡਿਵੈਲਪਮੈਂਟ ਔਰ ਆਪਣੀ ਹਿਊਮੈਨਿਟੀ ਵਾਸਤੇ ਉਹ ਠੀਕ ਠਾਕ ਰਹੇ। ਠੀਕ ਠੀਕ ਹੈ ਚੰਨੀ ਸਾਹਿਬ, ਵਾਪਸ ਆਊਂਗਾ। ਵਿਕਰਮਜੀਤ ਸਿੰਘ, ਪਹਿਲਾ ਕਮੈਂਟ ਤਾਂ ਮੈਂ ਤੁਹਾਡੇ ਤੋਂ ਇਹੀ ਲੈਣਾ ਚਾਹੁੰਦਾ, ਤਾਲਿਬਾਨ ਤੋਂ ਦੁਨੀਆ ਨੂੰ ਕੋਈ ਖਤਰਾ ਜ਼ਿਆਦਾ ਵੱਧ ਗਿਆ? ਦੇਖੋ ਜੀ, ਅਗੇਨ ਅਨਸਰਟਨਟੀ ਬੜੀ ਆ ਗਈ ਹੈ ਇਨ ਦੀ ਆਊਟਕਮਸ ਫਰੋਮ ਅਫਗਾਨਿਸਤਾਨ, ਕਿਉਂਕਿ ਜਿਹੜਾ ਹੁਣ ਤਾਲਿਬਾਨ ਦਾ ਬਿਹੇਵੀਅਰ ਹੁਣ ਦਿਖਾ ਰਹੇ ਨੇ, ਉਹ ਦੇਰ ਇਜ਼ ਅ ਡਿਫਰੈਂਸ ਬਿਟਵੀਨ ਦ ਪ੍ਰੀਵੀਅਸ ਤਾਲਿਬਾਨ ਰਜੀਮ। ਤੁਸੀਂ ਆਹ ਦੇਖੋ ਕਿ ਜਿਹੜੇ ਕਿੰਨੇ ਸਾਲਾਂ ਨਾਲ ਤੁਲਨਾ ਕਰਨਾ ਚਾਹੁੰਦੇ ਤੁਸੀਂ? ਜਿਹੜੇ 20 ਸਾਲ ਪਹਿਲੇ ਤਾਲਿਬਾਨ ਸੀਗਾ ਜੀ, ਜਾਂ ਲੈਸ ਦੈਨ ਦੈਟ, ਦੇਰ ਇਜ਼ ਅ ਡਿਫਰੈਂਸ। ਤੁਸੀਂ ਦੇਖੋ, ਦੇ ਆਰ ਟਰਾਇੰਗ ਟੂ ਪੋਜ਼ ਐਜ਼ ਮੋਰ ਰੀਜ਼ਨੇਬਲ, ਮੋਰ ਮੋਡਰੇਟ, ਕਿਉਂਕਿ ਇਹ ਇੰਟਰਨੈਸ਼ਨਲ ਕਮਿਊਨਿਟੀ ਤੋਂ ਲੈਜੀਟਮਸੀ ਚਾਹੁੰਦੇ ਨੇ। ਅਗਰ ਇੰਟਰਨੈਸ਼ਨਲ ਕਮਿਊਨਿਟੀ ਇਹਨਾਂ ਨੂੰ ਲੈਜੀਟਮਸੀ ਨਹੀਂ ਦੇਗੀ, ਤਾਂ ਇਹ ਜ਼ਿਆਦਾ ਦੇਰ ਆਪਣੀ ਸਰਕਾਰ ਨਹੀਂ ਚਲਾ ਸਕਣਗੇ। ਇਹ ਦੇ ਹੈਵ ਲਰਨਡ ਦੇਅਰ ਲੈਸਨ ਫਰੋਮ ਦ ਪਾਸਟ। ਤੁਸੀਂ ਦੇਖੋ, ਤਾਲਿਬਾਨ ਨੇ ਕਿਸ ਤਰ੍ਹਾਂ ਨੈਗੋਸ਼ੀਏਟ ਕੀਤਾ ਹੈ ਇਨ ਦੋਹਾ, ਪ੍ਰੋਲੋਂਗ ਨੈਗੋਸ਼ੀਏਸ਼ਨ ਚੜੀ। ਤੁਸੀਂ ਇਹਨਾਂ ਦੀ ਮੀਡੀਆ ਪਾਲਿਸੀ ਦੇਖੋ, ਇਹਨਾਂ ਨੇ ਕਿਸ ਤਰ੍ਹਾਂ ਮੈਸੇਜਿੰਗ ਕੀਤੀ ਹੈ ਟੂ ਇੰਟਰਨੈਸ਼ਨਲ ਕਮਿਊਨਿਟੀ। ਸੋ ਤਾਲਿਬਾਨ ਇਜ਼ ਨਾਓ ਟਰਾਇੰਗ ਟੂ ਸ਼ੋ ਅ ਡਿਫਰੈਂਟ ਫੇਸ। ਨਹੀਂ, ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਤਾਲਿਬਾਨ ਦਾ ਸੁਧਰਿਆ ਰੂਪ ਹੈ? ਸੁਧਰਿਆ ਰੂਪ ਪ੍ਰਜੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਟਰਾਈ ਕਰ ਰਹੇ ਨੇ। ਕੁਐਸਚਨ ਰਿਮੇਨਸ ਕਿ ਇਹਨਾਂ ਦੇ ਜਿਹੜੇ ਕਾਡਰਸ ਨੇ, ਕੀ ਇਹਨਾਂ ਦੇ ਕੰਟਰੋਲ ਦੇ ਅੰਡਰ ਰਹਿਣਗੇ ਔਰ ਕਿੰਨੀ ਦੇਰ ਤੱਕ ਕੰਟਰੋਲ ਦੇ ਅੰਡਰ ਰਹਿਣਗੇ। ਦੂਜਾ ਪੁਆਇੰਟ, ਜਿਹੜੀਆਂ ਜਿਹਾਦੀ ਫੋਰਸਿਸ ਇਹਨਾਂ ਦੇ ਨਾਲ ਜੁੜੀਆਂ ਹੋਈਆਂ ਨੇ, ਲਾਈਕ ਅਲਕਾਇਦਾ, ਲਾਈਕ TTP ਜਿਹੜਾ ਪਾਕਿਸਤਾਨ ਦਾ ਤਹਿਰੀਕੇ ਤਾਲਿਬਾਨ ਹੈਗਾ, ਦੈਨ ਈਸਟ ਤੁਰਕਮਿਸਤਾਨ ਇਸਲਾਮਿਕ ਮੂਵਮੈਂਟ ਜਿਹੜਾ ਚਾਈਨਾ 'ਤੇ ਅਟੈਕ ਕਰਨ ਨੂੰ ਕੋਸ਼ਿਸ਼ ਕਰਦਾ ਹੈਗਾ, ਇਹ ਜਿਹੜੀਆਂ ਫੋਰਸ ਨੇ। ਅੱਛਾ, ਇਸਲਾਮਿਕ ਸਟੇਟ ਦੀ ਫੋਰਸ, ਤੁਸੀਂ ਦੇਖੋ ਕਿ ਤਾਲਿਬਾਨ ਨੇ ਸਾਰੇ ਜਿਹੜੇ ਪ੍ਰਿਜ਼ਨਰ ਸੀਗੇ TTP ਦੇ, ਇਸਲਾਮਿਕ ਸਟੇਟ ਦੇ, ਸਾਰੇ ਰਿਲੀਜ਼ ਕਰਵਾਤੇ ਨੇ। ਹੁਣ ਉਹਨਾਂ ਦਾ ਬਿਹੇਵੀਅਰ ਕੀ ਰਹੇਗਾ? ਦੇ ਆਰ ਦਾ ਗੋਇੰਗ ਟੂ ਬੀ ਅ ਗ੍ਰੇਲ ਥਰੈਟ ਟੂ ਐਟਲੀਸਟ ਰੀਜਨਲ ਸਟੇਬਿਲਿਟੀ ਐਂਡ ਆਲਸੋ ਪੋਸੀਬਲੀ ਇੰਟਰਨੈਸ਼ਨਲ ਸਟੇਬਿਲਿਟੀ। ਇਹ ਬੜਾ ਮਹੱਤਵਪੂਰਨ ਸਵਾਲ, ਮੈਂ ਵਾਪਸ ਆਊਂਗਾ ਤੁਹਾਡੇ ਕੋਲ। ਪ੍ਰਸਵਨਾਥ ਸਿੰਘ, ਤਾਲਿਬਾਨ ਤੋਂ ਖਤਰਾ ਸਿਰਫ ਇਹ ਆਸ ਪਾਸ ਦੇ ਖਿੱਤਿਆਂ ਨੂੰ ਹੈ ਜਾਂ ਪੂਰੀ ਦੁਨੀਆ ਨੂੰ ਹੈ? ਮੈਂ ਇਹ ਸਵਾਲ ਸਮਝ ਕੇ ਉਸ ਤੋਂ ਬਾਅਦ ਡਿਬੇਟ ਓਪਨ ਕਰੂੰਗਾ। ਪ੍ਰਸਵਨਾਥ ਸਿੰਘ, ਦੇਖੋ, ਜੇ ਤੁਸੀਂ ਕਹੋ ਕਿ ਖਤਰਾ, ਤੇਰਾ ਨਹੀਂ ਮੰਨਦਾ, ਕਿਉਂਕਿ ਪਿਛਲੇ ਕੁਛ ਮਹੀਨਿਆਂ ਤੋਂ ਤਾਲਿਬਾਨ ਕਿ ਆਪਣੇ ਆਪ ਨੂੰ ਇੱਕ ਜਿਹੜੀ ਹੈ, ਅਸੀਂ ਗੱਲ ਕਰ ਰਹੇ ਸੀ ਸੁਲਝੀ ਹੋਈ ਫੋਰਸ, ਸੁਲਝੀ ਹੋਈ ਨਹੀਂ ਹੈ ਕਿਉਂਕਿ ਉਹਦੇ ਨਾਲ ਇਸਲਾਮਿਕ ਸਟੇਟ ਇਨਵੋਲਵ ਸੀ, ਅਲਕਾਇਦਾ ਇਨਵੋਲਵ ਸੀ, ਲੇਕਿਨ ਇੱਕ ਚੀਜ਼ ਹੈ, ਇਸ ਵੇਲੇ ਉਹ ਸੱਤਾ ਚਾਹੁੰਦੇ ਆ ਜਿਹੜੀ ਉਹਨਾਂ ਨੇ 90s ਦੇ ਵਿੱਚ ਯੂਜ਼ ਕੀਤੀ ਸੀ। 80s ਦੇ ਵਿੱਚ ਆਇਆ ਸੀ ਰਸ਼ੀਆ, ਉਸ ਵੇਲੇ 90s ਦੇ ਵਿੱਚ ਜਿਹੜੇ ਤਾਲਿਬਾਨ ਆਏ ਸੀ ਉਹ ਬਹੁਤ ਕਲੀਅਰ ਸੀ, ਅਸੀਂ ਮੰਨਦੇ ਸੀ, ਉਹਨਾਂ ਨੇ ਬਹੁਤ ਸਾਰੇ ਜ਼ੁਲਮ ਉਠਾਏ ਸੀ, ਜ਼ੁਲਮ ਅੱਜ ਵੀ ਹੋ ਰਹੇ ਆ, ਜੋ ਅਸੀਂ ਅੱਜ ਤੁਸੀਂ ਸਾਨੂੰ ਪਿਕਚਰ ਦਿਖਾ ਰਹੇ ਰਿਪੋਰਟ 'ਤੇ ਹੋਇਆ, ਜੋ ਵੀ ਕੁਛ ਸ਼ਹਿਰਾਂ ਦੇ ਵਿੱਚ ਦਿਖਾਇਆ ਜਾ ਰਿਹਾ, ਹਾਲਤ ਮਾੜੀ ਹੈ, ਕਿਉਂਕਿ ਮੈਂ ਜਿੰਨੇ ਵੀ ਲੋਕ ਗਵਰਨਮੈਂਟ ਨਾਲ ਇਨਵੋਲਵ ਸੀ ਉਹਨਾਂ ਨੂੰ ਲੱਗਦਾ ਕਿ ਤਾਲਿਬਾਨ ਸਾਡੇ 'ਤੇ ਜ਼ੁਲਮ ਉਠਾਏਗਾ। ਨੇ ਜੋ ਇੱਕ ਮਹੀਨੇ ਦੇ ਵਿੱਚ ਕੀਤਾ ਜਾਂ ਪਿਛਲੇ ਇੱਕ ਹਫ਼ਤੇ 'ਚ ਸਭ ਕੁਛ ਵਿਦਡਰਾਅ ਕੀਤਾ, ਇੰਨੇ ਬੰਦੇ ਮਰਵਾਏ,
ਇੰਨੇ ਹਜ਼ਾਰ ਇੰਨੇ ਲੱਖਾਂ ਡਾਲਰ ਅਰਬਾਂ ਡਾਲਰ ਖਰਚ ਕਰਕੇ ਸਭ ਕੁਛ ਇੱਕਦਮ ਵਿਦਡਰਾਅ ਕਰ ਦਿਓ ਤਾਂ ਕਿ ਜਿੰਨੀਆਂ ਵੀ ਫੋਰਸਿਸ ਸੀ ਇੱਕ ਹਫ਼ਤੇ ਦੇ ਵਿੱਚ ਦੇ ਫੈਲ ਲਾਈਕ ਪੈਕ ਆਫ ਕਾਰਡ ਜੇ ਮੈਂ ਇੱਕ ਲਾਈਨ ਜੋ ਇੰਪੋਰਟੈਂਟ ਕਹਿਣੀ ਚਾਹੁੰਦਾ ਉਹ ਇਹ ਅਸਰ ਸਾਰੀ ਦੁਨੀਆਂ 'ਤੇ ਹੋਏਗਾ ਲੇਕਿਨ ਵਰਲਡ ਦਾ ਨਹੀਂ ਕਹਿ ਸਕਦੇ ਕਿਉਂਕਿ ਹੁਣ ਇਸ ਵੇਲੇ ਉਹਨਾਂ ਸਾਹਮਣੇ ਉਹਨਾਂ ਦੀਆਂ ਪੁਰਾਣੀਆਂ ਭੁੱਲਾਂ ਉਹਨਾਂ ਨੂੰ ਯਾਦ ਪ੍ਰਸਵ ਨਾਥ ਸਿੰਘ ਇਹ ਅਮਰੀਕਾ ਦੀ ਹਾਰ ਹੈ ਜਾਂ ਅਮਰੀਕਾ ਦੀ ਕੂਟਨੀਤੀ ਹੈ ਜਾਂ ਅਮਰੀਕਾ ਦੀ ਰਣਨੀਤੀ ਹੈ ਜਿਹਦੇ ਵਿੱਚ ਅਮਰੀਕਾ ਅੱਗੇ ਵੱਧਦਾ ਪਿਆ ਜੋ ਬਿਡਨ ਨੇ ਇਹ ਸੋਚਿਆ ਕਿ ਕੂਟਨੀਤੀ ਹੈ ਵਰਲਡ ਇਹ ਸੋਚ ਰਿਹਾ ਕਿ ਹਾਰ ਹੋਈ ਹੈ ਲੇਕਿਨ ਇਸ ਵੇਲੇ ਪੁਰਾਣੇ ਪ੍ਰੈਜ਼ੀਡੈਂਟ ਕਿ ਵਰਸਟ ਫੋਰ ਅਮਰੀਕਾ ਦੀ ਹਾਰ ਹੈ ਇੱਥੇ ਇੱਕ ਹਿਸਟਰੀ ਦੀ ਗੱਲ ਹੈ ਅਮਰੀਕਾ ਨੇ ਜਿੱਥੇ ਜਿੱਥੇ ਹੱਥ ਪਾਇਆ ਵੀਅਤਨਾਮ ਲੈ ਲਈਏ ਕੰਬੋਡੀਆ ਲੈ ਲਈਏ ਨਿਕਰਾਗੁਆ ਲੈ ਲਈਏ ਪਨਾਮਾ ਲੈ ਲਈਏ ਔਰ ਅੰਗੋਲਾ ਲੈ ਲਈਏ ਸਾਰੀ ਵਿੱਚ ਵਿਚਾਲੇ ਛੱਡ ਕੇ ਗਏ ਨੇ ਲੀਵਿੰਗ ਪੀਪਲ ਇਨ ਦੇਅਰ ਅੰਡਰਪੈਂਟਸ ਐਸ ਵਰੀ ਵੀ ਪੁਹੀ ਚਲੋ एक छोटा ब्रेक लूँगा ब्रेक तो वापस आवानी अफगानिस्तान तो तालिबान तक खतरे च कौन कौन है सवाल बड़ा महत्वपूर्ण है पूरे कल खिते की गल नहीं है कि यह पूरे दुनिया के नज़रिए सू समझना पवेगा जो असं सिर्फ यही समझ जावे कि साढ़े हिंदू सिख वापस आ जाए साडे लोग वापस आ जाए जां साडे लोगों को की खतरा हैगा जे असी उस एंगल नाल नहीं समझांगे कि दुनिया के इस तालिबान का मतलब है कि वह तिकर सानू ये चर्चा समझ नहीं आऊगी इसलिए असी कोशिश कर रहे हैं कि चर्चा तुहानू समझ आवे ये धर्म वाली राजनीति तो उपर उठ के इंसानियत दे मुद्दों समझने की जरूरत है की है तो उस आर्थिक नीतियां तो उस हथियार वाली नीतियां भी समझने की जरूरत है की है जिंदे करके ये सारा कुछ हो रहा वापस आ रहे असं वाला सवाल ये पूछ रहे हैं अफगानिस्तान से तालिबान के कब्जे का पूरी दुनिया से की असर प्रसव नाथ सिंह एक सवाल का जवाब दे दो उस तो बाद मैं बाकी मेहमानों को जाऊँगा प्रसव नाथ सिंह वैसे सवाल हो सकता तुम्हें पसंद भी ना आए ये सवाल तालिबान के सर पिछे कि फोर्सिस है कि बैक कर रही हैं ਆਪਾਂ ਇਸ ਗੱਲ ਬਾਰੇ ਚਰਚਾ ਕਰ ਸਕਦੇ ਹਾਂ ਕਿ ਨਹੀਂ ਬਿਲਕੁਲ ਕਰ ਸਕਦੇ ਹਾਂ ਸਭ ਤੋਂ ਪਹਿਲਾਂ ਇੱਕ ਪਾਸੇ ਪਾਕਿਸਤਾਨ ਹੈ ਦੂਸਰੇ ਪਾਸੇ ਚਾਈਨਾ ਹੈ ਤੀਸਰੇ ਪਾਸੇ ਤੁਰਕੀ ਹੈ ਇਹ ਜਿਹੜੀ ਵਿਕਰਮਜੀਤ ਹੋਰਾਂ ਨੇ ਕਿਹਾ ਕਿ ਇਸ ਜਿਹੜੀ ਹੈ ਇਸਲਾਮਿਕ ਸਟੇਟ ਪਲੱਸ ਉਹਦੇ ਨਾਲ ਨਾਲ ਅਲਕਾਇਦਾ ਫੋਰਸਿਸ ਜੇ ਅਸੀਂ ਇਹਨਾਂ ਨਾਲੋਂ ਹੌਲੀ ਹੌਲੀ ਵੱਖਰੇ ਹੋ ਗਏ ਗੱਲ ਇਹ ਹੈ ਕਿ ਉਹਨਾਂ ਦੀ ਮਰਜ਼ੀ ਨਾਲ ਤੁਸੀਂ ਆਏ ਹੋ ਉਹਨਾਂ ਦੀ ਸਪੋਰਟ ਨਾਲ ਆਏ ਹੋ ਐਸੀ ਮਜ਼ੇ ਦੀ ਗੱਲ ਹੈ ਟਰਕੀ ਦੀ ਜਿਹੜੀ ਐਮਬੈਸੀ ਹੈ ਉਹ ਕੰਮ ਕਰ ਰਹੀ ਹੈ ਚਾਈਨਾ ਦੀ ਐਮਬੈਸੀ ਕੰਮ ਕਰ ਰਹੀ ਹੈ ਸਭ ਤੋਂ ਵੱਡਾ ਜੇ ਕਿਸੇ ਨੂੰ ਇਹ ਲੱਗਦਾ ਹੈ ਕਿ ਉੱਥੇ ਸਾਨੂੰ ਫਾਇਦਾ ਹੋ ਰਿਹਾ ਉਹ ਹੈ ਨਾ ਪ੍ਰਸਵ ਨਾਥ ਸਿੰਘ ਫੰਡਿੰਗ ਕੌਣ ਕਰ ਰਿਹਾ ਫੰਡਿੰਗ ਵੀ ਇਹੀ ਲੋਕ ਕਰਦੇ ਪਏ ਫੰਡ ਆਬਵੀਅਸਲੀ ਜਿਹੜੇ ਸਪੋਰਟ ਕਰ ਰਹੇ ਫੰਡਿੰਗ ਵੀ ਕਰਨਗੇ ਔਰ ਗੱਲ ਇਨਡਾਇਰੈਕਟਲੀ ਜੇ ਅਮਰੀਕਾ ਵਿਦਡਰਾ ਕਰਦਾ ਤੇ ਚਾਈਨਾ ਲਈ ਇੱਕ ਸਟੈਪ ਫਾਰਵਰਡ ਹੈ ਔਰ ਇਸ ਵੇਲੇ ਮੈਂ ਇੱਕ ਲਾਈਨ ਕਹਿਣਾ ਚਾਹਾਂਗਾ ਜੀ ਇਤਿਹਾਸ ਵਿੱਚ ਦਰਜ ਨੇ ਹਜ਼ਾਰੋਂ ਬਹਾਨੇ ਜਦ ਕੋਈ ਨਹੀਂ ਆਇਆ ਆਮ ਜਨਤਾ ਕੋ ਬਚਾਣੇ ਆਮ ਜਨਤਾ ਅੱਜ ਜਿਸ ਤਰ੍ਹਾਂ ਬੋਲ ਰਹੀ ਸੀ ਉਸ ਵੇਲੇ ਅਸੀਂ ਫੰਡਿੰਗ ਦੀ ਗੱਲ ਕਰ ਲਈਏ ਜਿਸ ਤਰ੍ਹਾਂ ਮਰਜ਼ੀ ਕਰ ਲਈਏ ਬਹੁਤ ਲੋਕੋ ਕੇ ਆਏਗੇ ਬਤਾਨੇ ਪਰਦਾ ਕਰੋ ਪਰ ਕੋਈ ਨਹੀਂ ਆਏਗਾ ਇੱਦਾਂ ਦੀ ਹਾਲਤ ਜਿਹੜੀ ਹੋਈ ਹੈ ਕਿਉਂਕਿ ਮੇਰੇ ਆਪਣੇ ਕੋਲ ਇੱਥੇ ਬੱਚੇ ਸਨ ਜਿਹੜੇ ਅਫਗਾਨਿਸਤਾਨ ਤੋਂ ਪੜ੍ਹਨ ਆਏ ਹੋਏ ਸੀ ਇਸ ਵੇਲੇ ਉਹਨਾਂ ਨੂੰ ਇੰਡੀਆ 'ਚ ਨੇ ਉਹ ਵਾਪਸ ਜਾਣਾ ਚਾਹੁੰਦੇ ਹੈ ਔਰ ਜਿਹੜੇ ਉੱਥੇ ਸੀ ਇਸ ਵੇਲੇ ਦੇ ਆਰ ਫੀਲਿੰਗ ਵੈਰੀ ਅਨਸੇਫ ਠੀਕ ਹੈ ਤੁਸੀਂ ਦੋ ਲਾਈਨਾਂ ਦੇ ਵਿੱਚ ਸਾਰਾ ਦਰਦ ਸਮਝਾਤਾ ਲੋਕਾਂ ਦੀ ਗੱਲ ਕੌਣ ਕਰੂਗਾ ਆਵਾਮ ਦੀ ਗੱਲ ਕੌਣ ਕਰੂਗਾ ਵਿਕਰਮਜੀਤ ਸਿੰਘ ਲੋਕ ਬੜੀ ਮੁਸ਼ਕਲ ਵਿੱਚ ਹੈ ਇਹ ਸਾਰੀਆਂ ਪੋਲਿਸੀਜ਼ ਦੀ ਚਰਚਾ ਹੋ ਸਕਦੀ ਹੈ ਕੌਣ ਇਹਨਾਂ ਦੇ ਪਿੱਛੇ ਹੈ ਕੌਣ ਫੰਡਿੰਗ ਕਰ ਰਿਹਾ ਕਿੰਨੀ ਹਥਿਆਰਾਂ ਵਾਲੀ ਨੀਤੀ ਹੈਗੀ ਹੈ ਕਿੰਨੇ ਸਟੈਪ ਬੈਕ ਕੀਤਾ ਕਿਉਂ ਕੀਤਾ ਚਾਈਨਾ ਕਿਉਂ ਗਿਆ ਸਾਰੇ ਸਵਾਲ ਹੋ ਸਕਦੇ ਹੈ ਜਿਹੜੇ ਉੱਥੋਂ ਦੇ ਲੋਕ ਆ ਉਹ ਇੰਨੇ ਸਹਿਮੇ ਕਿਉਂ ਹੋਏ ਪਏ ਵਿਕਰਮਜੀਤ ਦੇਖੋ ਤਾਲਿਬਾਨ ਜਿਹੜੀ ਹੈ ਰਿਪ੍ਰੈਜ਼ੈਂਟਸ ਅ ਵਾਈਡ ਸੈਕਸ਼ਨ ਆਫ ਦੀ ਪਸ਼ਤੂਨ ਪੋਪੂਲੇਸ਼ਨ ਇਨ ਅਫਗਾਨਿਸਤਾਨ ਜਿਹੜੀ ਮੈਜੋਰਿਟੀ ਵਿੱਚ ਹੈਗੀ ਹੈ ਇਹ ਵੀ ਰਿਪੋਰਟਸ ਆ ਰਹੀਆਂ ਨੇ ਅਫਗਾਨਿਸਤਾਨ ਨੂੰ ਕਿ ਕਾਫੀ ਲੋਕ ਜਿਹੜੇ ਨੇ ਉਹ ਤਾਲਿਬਾਨ ਦਾ ਜਿਹੜੇ ਦੇ ਆਰ ਐਕਸੈਪਟਿੰਗ ਆਫ ਤਾਲਿਬਾਨ ਦੇ ਆਰ ਨੋਟ ਸੇਇੰਗ ਕਿ ਤਾਲਿਬਾਨ ਕੋਈ ਆਊਟਸਾਈਡ ਫੋਰਸ ਹੈ ਜਾਂ ਏਲੀਅਨਸ ਨੇ ਦੇ ਆਰ ਐਕਸੈਪਟਿੰਗ ਆਫ ਦੈਮ ਲੋਕਲ ਲੋਕ ਤੁਸੀਂ ਗੱਲ ਲੋਕਲ ਲੋਕ ਦੀ ਗੱਲ ਕਰ ਹਾਂ ਠੀਕ ਇਹ ਵੀ ਰਿਪੋਰਟਸ ਹੈਗੀਆਂ ਨੇ ਤਾਲਿਬਾਨ ਨੇ ਦੋ ਚੀਜ਼ਾਂ ਇਸਤੇਮਾਲ ਕੀਤੀਆਂ
एक तो इन्हों का मिलिट्री ऑफेंसिव से, दूजा इन्हों का साइकोलॉजिकल ऑपरेशन। इन्हों का साइकोलॉजिकल ऑपरेशन भी बहुत इफेक्टिव रहा क्योंकि लोगों ने कहा जी वो तालिबान आ गया। लोगों को छोड़ो, जी अफगानिस्तान नैशनल डिफेंस एंड सिक्योरिटी फोर्सेज ने वो हथियार खड़े होकर बैठ के छड़ के कहें आओ जी लै लो सानू, असी एक भी फायर नहीं करना। ठीक है, तीन चार शहरों में ही अफगान नैशनल आर्मी ने फाइट पुटअप की है। ओनली दे स्पैशल यूनिट जो कमांडो फोर्सेज से, स्पैशल ऑपरेशन ग्रुप से, उन्होंने ज़्यादा फाइटिंग की, रेगूलर फोर्स ने ज़्यादा फाइटिंग नहीं की। सो तालिबान का एक साइकोलॉजिकल ऑपरेशन रहा, वो भी बड़ा इफेक्टिव रहा और रिजल्ट तुम देखो जो लोग हवाई जहाज से हैंग कर रहे हैं व्हील्स से, वो इट इज़ दैट फेयर कि तालिबान आ गया हूँ पता नहीं की हो जूगा। ठीक है, और ये सिर्फ लोगों का नहीं, ये सारे वर्ल्ड कैपिटल रीजनल कैपिटल यही गल आ रही है कि हूँ अगे की होएगा। नहीं विक्रम जी, मैं कुछ अफगानियों भी सुन रहा है, कहते जो तालिबान इतने पहला जो कब्जा रहा है उदों के हालातों देख के सू डर लगता है, जेडे उ ब्यूटी पार्लर है, ब्यूटी सैलन है, उत्थे औरतों की फोटो देते कुची फेरती है, कहते इतने औरतों लिए तो यह सारा जलालत वाली जिंदगी। देखो मैं के पी दे तालिबान गो बाय द इस्लामिक शरिया। ठीक है, उन्होंने अपना शरिया करना है, दे आर ओपनली सेड असी करांगे औरतों असी परदे विच पावांगे, वुमन कैन दे विल डू दीज थिंग्स विच डू नॉट फिट इन विद वॉट वी सी एज अ मॉडर्न सोसायटी। ठीक है, उन्होंने करना ही करना है। बट मैं ये कह रहा है कि फ्रॉम इंडिया पॉइंट ऑफ व्यू असी अपना नैशनल इंट्रस्ट देखना, और मैं सोचता है कि साड़ी फॉरन पॉलिसी का बीजेपी गवर्नमेंट की एक फेलियर रहा है कि असी तालिबान नू ओपनली वी हैव नॉट इंगेज दम। तुसी देखो अमेरिका दी फोर्सेस तालिबान नाल फाइट कर रही हैं, येट अमेरिका और तालिबान नेगोसिएशंस कर रहे हैं। सारी वड्डी कंट्रीज जिन्हों का स्टेक सी अफगानिस्तान में सब तालिबान नाल नेगोशिएट कर रहे थे। और तुसी एक एग्जाम्पल देखो कि 1999 में जब कंधार साडा एरोप्लेन हाईजैक हो गया, वी हैड नो कॉन्टैक्ट विद तालिबान गवर्नमेंट, और जसवंत सिंह जी फॉरन मिनिस्टर सी वो कोशिश करते रहे, ही कुड नॉट कॉन्टैक्ट द तालिबान गवर्नमेंट। अल्टीमेटली की होया कि साडा फॉरन मिनिस्टर तीन टैररिस्ट नू लै के कंधार जाता है दूजे प्लेन में, ये साड़ी हालत हो गई सी। नहीं असी डायलॉग नहीं करते, असी डायलॉग क्यों नहीं करते? और हाँ। मैनू ये मेरा असैसमेंट है, असी डायलॉग इस नहीं किया क्योंकि जी बीजेपी की डोमैसटिक पोलिटिकल आइडियोलॉजी है, उस आइडियोलॉजी विच दे डोंट वॉन्ट टू बी सीन कि असी एक रैडिक एक पोलिटिकल इस्लाम नाल असी गलबात कर रहे हैं, ये टैररिस्ट ने जी, ये शरिया ने, राइट दे आर। बट साडा इंट्रस्ट यह है ना कि असी उन्होंने अपनी नेशन का इंट्रस्ट देखना, असी उन्होंने प्रैक्टिस की है ना, दूजी गल है। सो आई थिंक फर्स्टली इट हैज़ बीन अ फॉरन पॉलिसी फेलियर के वी डिड नॉट बैक द राइट हॉर्स। सैकेंडली सानू यह भी रिव्यू करना चाहिए आफ्टर दिस कि अमेरिका का जिहड़ा असी स्ट्रैटेजिक पार्टनर बन गए हैं, ये अमेरिका किन्ना रिलायबल है। ठीक ठीक है, ये बड़ा बड़ा महत्वपूर्ण पॉइंट है। चन्नी साहब, फॉरन पॉलिसी फेलियर दस रहे हैं विक्रमजीत सिंह, नाल ये भी कह रहे हैं कि तुहाडी डोमैसटिक पॉलिटिक्स है ते जिहड़ी तुहाडी एक फॉरन पॉलिसी है उहदे विचाले डोमैसटिक पॉलिटिक्स तुहाडी अड़िका बनती है, क्योंकि तुहाडी डोमैसटिक पॉलिटिक्स दसण जरूरत नहीं हैगी चन्नी साहब, जिहड़ी पॉलिटिक्स तुसीं करदे हो, इस करके तुसीं जिहड़ा सही घोड़ा है उहदे ते दाण ही लाउंदे गे। चन्नी साहब बोलो। देखो के पी, एक तां मैं चलो थोड़ी होर गल भी करदा है कि बहुत अनफॉर्चुनेट डेवलपमेंट्स हो रहीयां ने, क्योंकि ਜਿਹੜਾ ਤਾਲਿਬਾਨ ਹੈ ਬੀਇੰਗ ਸਪੋਰਟਡ ਬਾਈ ਪਾਕਿਸਤਾਨ ਲਾਈਕ ਐਨੀਥਿੰਗ, ਔਰ ਹੁਣ ਚਾਈਨਾ ਨੇ ਵੀ ਉਹਨਾਂ ਨੂੰ ਸਪੋਰਟ ਦੇਤੀ ਹੈਗੀ ਹੈ, ਰੈਕਗਨਾਈਜ਼ ਕਰ ਲਿਆ ਆਲਮੋਸਟ, ਔਰ ਤੁਰਕੀ ਜਿਹੜਾ ਨਾਲ ਲੱਗਦਾ ਉਹਨੇ ਵੀ ਕਰ ਲਿਆ। ਪਰ ਗੱਲ ਇਹ ਹੈਗੀ ਹੈ ਕਿ ਅਸੀਂ ਐਜ਼ ਏ ਮੈਟਰ ਆਫ ਪੋਲਿਸੀ ਅਸੀਂ ਕਿਸੇ ਵੀ ਟੈਰਰਿਸਟ ਆਊਟਫਿਟ ਨੂੰ ਨਾ ਰੈਕਗਨਾਈਜ਼ ਕਰਦੇ ਹਾਂ, ਨਾ ਅਸੀਂ ਉਹਨਾਂ ਨੂੰ ਉਹ, ਕਿਉਂਕਿ ਉਹਨਾਂ ਨਾਲ ਗੱਲਬਾਤ ਕਰਨੀ ਤਾਂ ਇੱਕ ਬਹੁਤ ਹੀ ਅਨਡੈਮੋਕ੍ਰੈਟਿਕ ਸਿਸਟਮ ਹੋਏਗਾ ਵੀ ਇੱਕ ਜਿਹੜੇ ਬੰਦੇ ਮਤਲਬ ਜ਼ਾਲਮ ਨੇ ਜਾਂ ਇੰਨੀ ਉਹਨਾਂ ਨੇ ਆਪਾਂ ਨੂੰ ਪਤਾ ਵੀ ਕਿੰਨਾ ਕੁ ਟੈਰਰ ਉਹਨਾਂ ਨੇ ਫੈਲਾਇਆ, ਕਿੰਨਾ ਕੁ ਹਿਊਮਨਸ ਨੂੰ ਔਰ ਖਾਸ ਕਰਕੇ ਈਵਨ ਇੰਡੀਅਨਸ ਨੂੰ ਵੀ ਉਹਨਾਂ ਨੇ ਕਿੱਥੋਂ ਤੱਕ ਟੋਰਚਰ ਕੀਤਾ, ਅਤੇ ਉਹਨਾਂ ਨੂੰ ਜੇ ਅਸੀਂ ਗੱਲਬਾਤ ਕਰੀਏ ਉਹਨਾਂ ਨੂੰ ਉਕਸਾਉਣ ਵਾਲੀ ਗੱਲ ਹੈ, ਉਹਨਾਂ ਨੂੰ ਮਾਨਤਾ ਦੇਣ ਵਾਲੀ ਗੱਲ ਹੈ। ਸੋ ਇਸ ਕਰਕੇ ਅਸੀਂ ਪਰਪਸ ਵੀ ਉਹਨਾਂ ਨਾਲ ਗੱਲ ਨਹੀਂ ਕਰ ਰਹੇ, ਨਾ ਹੀ ਨਹੀਂ ਕੀਤੀ ਕਿ ਉਹਨਾਂ ਦੇ ਹੌਸਲੇ ਹੋਰ ਨਾ ਬੁਲੰਦ ਹੋਣ, ਕਿਉਂਕਿ ਜੇ ਅਮੈਰੀਕਾ ਵਰਗਾ ਕੰਟਰੀ ਜਿਹਨੇ ਇੰਨੀਆਂ ਵੱਡੀਆਂ ਫੋਰਸ ਦਿੱਤੀਆਂ, ਇਹ ਮੇਰਾ ਖਿਆਲ ਇਹ ਤਾਂ ਇੱਕ ਅੱਜ ਟਰੰਪ ਨੇ ਵੀ ਕਿਹਾ ਕਿ ਹਿਸਟਰੀ ਦੇ ਵਿੱਚ ਸਭ ਤੋਂ ਵੱਡੀ ਹਾਰ ਅਮੈਰੀਕਾ ਦੀ ਹੋਈ ਹੈ, ਕਿਉਂਕਿ ਉਹਨਾਂ ਨੇ ਚੰਨੀ ਸਾਹਿਬ ਅਮੈਰੀਕਾ ਦੇ ਟਰੁੱਪ ਲੈ ਕੇ ਹੁਣ ਉੱਥੇ ਫਿਰ ਬੈਠਾ ਹੋਇਆ, ਤੇ ਸਾਡੀ ਇੱਥੇ ਫੌਜ ਨੂੰ ਧਮਕੀ ਦਿੱਤੀ ਉਹਨਾਂ ਨੇ ਸਿੱਧੀ, ਅਸੀਂ ਫਿਰ ਵੀ ਨਹੀਂ ਕੋਈ ਬੋਲਦੇ ਪਏ। ਚੰਨੀ ਸਾਹਿਬ ਨਹੀਂ ਉਹਨਾਂ ਨੇ ਜਿਹੜੀਆਂ ਫੋਰਸਿਸ ਹੈਗੀਆਂ ਨੇ ਉਹ ਜਿਹੜੇ ਉਹਨਾਂ ਦੇ ਸਿਟੀਜ਼ਨ ਨੇ ਉਹਨਾਂ ਦੀ ਇਵੈਕੂਏਸ਼ਨ ਵਾਸਤੇ ਹੈਗਾ, ਨਾ ਟੂ
ਫਾਈਟ ਔਨ ਬਿਹਾਫ ਆਫ ਦੀ ਲੋਕਲਸ ਦੈਟਸ ਨਾਟ ਦੀ ਕੇਸ ਤੇ ਸਰ ਅਸੀਂ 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 ਆਪਦੇ ਲੋਕਾਂ ਲਈ ਕੀ ਕਰਦੇ ਪਏ ਆ ਚੰਨੀ ਸਾਹਿਬ ਸਿਰਫ ਬਿਆਨ ਨਹੀਂ ਨਹੀਂ ਬਿਆਨ ਨਹੀਂ ਹੈਗਾ ਸਾਡੇ ਅੱਜ ਵੀ ਇਹ ਇੱਕ ਜਹਾਜ਼ 138 ਬੰਦੇ ਲੈ ਕੇ ਉਤਰਿਆ ਹੈਗਾ ਵੀ ਆਰ ਟ੍ਰਾਈਂਗ ਟੂ ਫਾਈਂਡ ਆਊਟ ਵੀ ਚਾਹੇ ਕੋਈ ਲੰਬਾ ਰੂਟ ਲਿਆ ਜਾਵੇ ਜਾਂ ਕੋਈ ਹੋਰ ਲਿਆ ਜਾਵੇ ਵੀ ਨੀਡ ਟੂ ਐਕੁਏਟ ਆਲ ਇੰਡੀਅਨਸ ਹੂ ਵਾਂਟ ਟੂ ਕਮ ਚਲੋ ਮੈਂ ਇੱਕ ਹੋਰ ਛੋਟਾ ਬ੍ਰੇਕ ਲਊਂਗਾ ਬ੍ਰੇਕ ਤੋਂ ਮੈਂ ਆ ਰਿਹਾ ਵਿਕਰਮ ਜੀ ਬ੍ਰੇਕ ਤੋਂ ਵਾਪਸ ਆਊਂਗਾ ਇਹ ਸਾਰੇ ਸਵਾਲ ਹੁਣੇ ਲਾਜ਼ਮੀ ਆ ਕਿਉਂਕਿ ਤੁਸੀਂ ਲੋਕ ਜਿਹੜੇ ਇੱਥੇ ਭਾਰਤ ਵਿੱਚ ਬੈਠੇ ਹੋ ਤੁਸੀਂ ਵੀ ਚਿੰਤਤ ਹੋ ਜਿਹੜੇ ਤੁਹਾਡੇ ਲੋਕ ਉੱਧਰ ਬੈਠੇ ਹੋਏ ਉਹ ਵੀ ਚਿੰਤਤ ਹੈਗੇ ਆ ਇਸ ਕਰਕੇ ਸਵਾਲ ਹੁਣੇ ਲਾਜ਼ਮੀ ਆ ਸਰਕਾਰ ਕੰਮ ਕੀ ਕਰ ਰਹੀ ਹੈ ਤੁਹਾਡੇ ਲਈ ਕਿਉਂਕਿ ਬਹੁਤ ਅਫਗਾਨੀ ਸਟੂਡੈਂਟ ਆ ਇੱਥੇ ਪੜ੍ਹਦੇ ਪਏ ਆ ਉਹ ਕਹਿੰਦੇ ਅਸੀਂ ਕੈਮਰੇ ਅੱਗੇ ਨਹੀਂ ਆ ਸਕਦੇ ਕਿ ਪਰ ਉਹਨਾਂ ਨੇ ਆਪਦਾ ਦਰਦ ਦੱਸਿਆ ਕੈਮਰੇ ਤੋਂ ਪਿੱਛੇ ਕਿ ਸਾਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ ਅਤੇ ਇੱਕ ਅਫਗਾਨੀ ਕੁੜੀ ਨੂੰ ਮੈਂ ਸੁਣ ਰਿਹਾ ਸੀਗਾ ਉਹ ਕਹਿੰਦੀ ਤੁਸੀਂ ਵਾਰ ਵਾਰ ਆ ਕੇ ਸਾਨੂੰ ਇਹ ਸਵਾਲ ਕਰਦੇ ਹੋ ਕਿ ਉੱਥੇ ਕੀ ਹੋ ਰਿਹਾ ਕਹਿੰਦੇ ਸਾਰੀ ਦੁਨੀਆ ਨੂੰ ਪਤਾ ਦੁਨੀਆ ਸਾਡੀ ਮਦਦ ਨਹੀਂ ਕਰਦੀ ਪਈ ਸਵਾਲ ਹੀ ਬੜਾ ਮਹੱਤਵਪੂਰਨ ਵਾਪਸ ਆ ਰਿਹਾ ਅਫਗਾਨਿਸਤਾਨ ਅਤੇ ਤਾਲਿਬਾਨ ਦੇ ਕਬਜ਼ੇ ਦਾ ਪੂਰੀ ਦੁਨੀਆ 'ਤੇ ਕੀ ਅਸਰ ਵਿਕਰਮਜੀਤ ਇੱਕ ਗੱਲ ਜਿਹੜੀ ਮਿਸਟਰ ਚੰਨੀ ਨੇ ਕਹੀ ਹੈ ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਨਾ ਤਾਂ ਅਸੀਂ ਪਲੇਟਫਾਰਮ ਦੇ ਸਕਦੇ ਹਾਂ ਟੈਰਰਿਸਟ ਨੇ ਉਹ ਅਤੇ ਟੈਰਰਿਜ਼ਮ ਦੇ ਨਾਲ ਅਸੀਂ ਤੁਰ ਨਹੀਂ ਸਕਦੇ ਗੇ ਪਰ ਮੇਰਾ ਸਵਾਲ ਇਹ ਹੈ ਕਿ ਚਾਈਨਾ ਸਾਡੇ ਤੋਂ ਵੱਡਾ ਕੰਟਰੀ ਹੈ ਚਾਈਨਾ ਸਾਡੇ ਕੋਲ ਜ਼ਿਆਦਾ ਪਾਵਰਫੁਲ ਵੀ ਹੈ ਚਾਈਨਾ ਨੇ ਇਹ ਕਿਉਂ ਕਹਿ ਤਾ ਅਸੀਂ ਦੋਸਤਾਂ ਨਾਲ ਸੰਬੰਧ ਰੱਖਣਾ ਚਾਹੁੰਦੇ ਹਾਂ ਤਾਲਿਬਾਨ ਨਾਲ ਦੇਖੋ ਜੀ ਇਫ ਯੂ ਨੋਟਿਸ ਕਿ ਜਿਹੜੇ ਵੀ ਵੈਸਟਰਨ ਕੰਟਰੀਜ਼ ਦੇ ਅੰਬੈਸਡਰਸ ਨੇ ਦੇ ਆਰ ਆਲ ਰਿਟਰੀਟਿੰਗ ਫਰੋਮ ਕਾਬੁਲ US, UK, Norway, I think Germany, they bhi sare. Whereas Russian ambassador kal mil rahe ne Taliban. Theek hai? Chinese foreign minister ne Taliban delegation sponsor ki thi, China leke aaya, unhone puri photos li thi. Theek hai? Turkey is engaging with the Taliban, right? Pakistan to tuhanu pata hi hai, oh kinne close ne to the Taliban. The question is ki agar assi Afghanistan vich apna koi role play karna hega, $10 billion ਦੀ ਸਾਡੇ ਪ੍ਰੋਜੈਕਟ ਨੇ ਉੱਥੇ ਇਨਕਲੂਡਿੰਗ ਪਾਰਲੀਮੈਂਟ ਹਾਊਸ ਆਫ ਕਾਬੁਲ ਜਿਹੜਾ ਕਾਬੁਲ ਅਫਗਾਨਿਸਤਾਨ ਦਾ ਹੈ ਸਲਮਾ ਡੈਮ ਜਿਹੜਾ ਇੱਕ ਹਾਈਵੇ ਹੈ ਬੜਾ ਵੱਡਾ ਉਹ ਅਸੀਂ ਬਣਾਇਆ ਦੂਜਾ ਜਿਹੜਾ ਛਾਬਾਰ ਤੋਂ ਕਨੈਕਟੀਵਿਟੀ ਅਸੀਂ ਦੇ ਰਹੇ ਹਾਂ ਟੂ ਅਫਗਾਨਿਸਤਾਨ ਐਂਡ ਸੈਂਟਰਲ ਏਸ਼ੀਆ ਉਹ ਅਫਗਾਨਿਸਤਾਨ ਦੇ ਥਰੂ ਜਾਏਗਾ ਛਾਬਾਰ ਪੋਰਟ ਦਾ ਜਿਹੜਾ ਅਸੀਂ ਕਰ ਰਹੇ ਹੈਗੇ ਮੋਸਟ ਇੰਪੋਰਟੈਂਟਲੀ ਨਾਓ ਵੀ ਆਰ ਹੈਡਿੰਗ ਦਾ UN ਸਿਕਿਉਰਿਟੀ ਕਾਊਂਸਲ ਐਜ਼ ਦੇ ਪ੍ਰੈਜ਼ੀਡੈਂਟ ਆਫ ਦਾ ਪ੍ਰੈਜ਼ੀਡੈਂਸੀ ਹੈ ਸਾਡੀ ਤਾਲਿਬਾਨ ਕਮੇਟੀ ਦੇ ਸੈਂਕਸ਼ਨ ਦੇ ਉੱਪਰ ਵੀ ਸਾਡੀ ਚੇਅਰਮੈਨਸ਼ਿਪ ਹੈ ਹੁਣ ਇਹ 'ਤੇ ਅਸੀਂ ਕੀ ਸਟੈਂਡ ਲਵਾਂਗੇ ਅੱਜ ਤੱਕ ਹੁਣ ਤੱਕ ਗਵਰਨਮੈਂਟ ਆਫ ਇੰਡੀਆ ਨੇ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੇ ਸਟੇਟਮੈਂਟ ਨਹੀਂ ਇਸ਼ੂ ਕੀਤੀ ਔਨ ਦੀ ਰੈਜ਼ਿਗਨੇਸ਼ਨ ਆਫ ਮਿਸਟਰ ਗਾਨੀ ਐਸ ਪ੍ਰੈਜ਼ੀਡੈਂਟ ਨਾਓ ਡੂ ਵੀ ਰੈਕਗਨਾਈਜ਼ ਤਾਲਿਬਾਨ ਗਵਰਨਮੈਂਟ ਔਰ ਨੋਟ ਸਾਡੇ ਪ੍ਰੋਜੈਕਟਸ ਦਾ ਕੀ ਹੋਏਗਾ ਕੀ ਅਸੀਂ ਅਫਗਾਨਿਸਤਾਨ ਤੋਂ ਭੱਜ ਕੇ ਆ ਜਾਈਏ ਇਜ਼ ਦੈਟ ਵਾਟ ਵੀ ਵਾਂਟ ਜਿਸ ਤਰ੍ਹਾਂ ਚੰਨੀ ਸਾਹਿਬ ਕਹਿ ਰਹੇ ਕਿ ਅਸੀਂ ਇੰਨੇ ਬੰਦੇ ਲਿਆਏ ਵਾਪਸ ਇਹ ਹੋਰ ਲਿਆਈਏ ਤਾਂ ਭੱਜ ਕੇ ਆ ਜਾਈਏ ਅਸੀਂ ਦੈਟ ਮੀਨਸ ਪਾਕਿਸਤਾਨ ਨੂੰ ਚਾਈਨਾ ਨੂੰ ਔਰ ਰਸ਼ੀਆ ਜੋ ਉਹਨਾਂ ਦਾ ਨਿਊ ਅਲਾਈ ਆ ਗਿਆ ਮਿਸਟਰ ਚੰਨੀ ਤਾਂ ਇਸ ਲਈ ਕਹਿ ਰਹੇ ਨੇ ਕਿਉਂਕਿ ਇੱਥੋਂ ਲੋਕਾਂ ਦਾ ਬੜਾ ਪ੍ਰੈਸ਼ਰ ਹੈ ਲੋਕ ਵਾਰ ਵਾਰ ਕਹਿ ਰਹੇ ਆ ਸਾਡੇ ਬੰਦੇ ਉੱਥੇ ਕੱਢੋ ਸਾਡੇ ਰਿਸ਼ਤੇਦਾਰ ਉੱਥੇ ਫਸੇ ਹੋਏ ਆ ਤਾਂ ਪੁਆਇੰਟ ਇਜ਼ ਕਿ ਫਿਰ ਤੁਸੀਂ ਕੱਢ ਦਿਓ ਫਿਰ ਦੂਜੀ ਕੰਟਰੀਜ਼ ਨਹੀਂ ਕੱਢਣਗੀ ਪਾਕਿਸਤਾਨ ਨਹੀਂ ਕੱਢੇਗਾ ਚਾਈਨਾ ਨਹੀਂ ਕੱਢੇਗਾ ਰਸ਼ੀਆ ਨਹੀਂ ਕੱਢੇਗਾ ਦੇ ਵਿਲ ਪਲੇ ਦ ਗ੍ਰੇਟ ਗੇਮ ਨਹੀਂ ਅਸੀਂ ਫਿਰ ਅਮਰੀਕਾ ਦੀ ਪਾਲਿਸੀ ਚੱਲਦੇ ਪਏ ਬਿਲਕੁਲ ਅਮਰੀਕਾ ਦੀ ਅਸੀਂ ਅਮਰੀਕਾ ਦੇ ਸ਼੍ਰੇਅ ਦੇ ਅੰਡਰ ਅਫਗਾਨਿਸਤਾਨ ਇੰਨੇ ਸਾਲ ਰਹੇ ਹਾਂ ਔਰ ਜੋ ਅਮਰੀਕਾ ਕਹਿੰਦਾ ਸੀ ਅਸੀਂ ਕਰਦੇ ਸੀਗੇ ਠੀਕ ਹੈ ਔਰ ਅਮਰੀਕਾ ਚੁੱਪ ਚਾਪ ਰਾਤੋ ਰਾਤ ਭੱਜ ਗਿਆ ਉੱਥੋਂ ਠੀਕ ਹੈ ਹੁਣ ਅਸੀਂ ਰਹਿ ਗਏ ਉੱਥੇ ਇਕੱਲੇ ਐਂਡ ਵੀ ਔਨ ਦੀ ਅਦਰ ਹੈਂਡ ਵੀ ਡੋਂਟ ਵਾਂਟ ਟੂ ਟਾਕ ਟੂ ਤਾਲਿਬਾਨ ਕਿ ਜੀ ਇਹ ਆਈਡੀਓਲੋਜੀਕਲੀ ਬੜੇ ਖਰਾਬ ਨੇ ਬੜੇ ਬੁਰੇ ਨੇ ਰਾਈਟ ਬਹੁਤ ਬੁਰੇ ਮੈਂ ਇਸ ਸਵਾਲ ਤੇ ਆ ਰਿਹਾ ਪ੍ਰਸਮਨਾਥ ਸਿੰਘ ਸਾਨੂੰ ਤਾਲਿਬਾਨ ਨਾਲ ਗੱਲ ਕਰਨੀ ਚਾਹੀਦੀ ਹੈ ਵਿਕਰਮਜੀਤ ਵਾਰ ਵਾਰ ਇਹ ਗੱਲ ਕਹਿ ਰਹੇ ਪਿਛਲੇ 4 ਦਿਨਾਂ ਦੇ ਵਿੱਚ ਤਾਲਿਬਾਨ ਨੇ ਬਹੁਤ ਕਲੀਅਰਲੀ ਕਿਹਾ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਜੀ ਅਸੀਂ ਨਾ ਇੱਥੋਂ ਭਾਰਤੀ ਜਿਹੜੇ ਹਿੰਦੂ ਤੇ ਸਿੱਖ ਨੇ ਉਹਨਾਂ ਨੂੰ ਪੁਛਤਾਂਗੇ ਅਸੀਂ ਕੋਈ ਗੁਰਦੁਆਰੇ ਨੂੰ ਨੁਕਸਾਨ ਨਹੀਂ ਪਹੁੰਚਾਇਆ ਫਿਰ ਉਹਨਾਂ ਨੇ ਕਿਹਾ ਅਸੀਂ ਨਿਸ਼ਾਨ ਸਾਹਿਬ ਨੇ ਉਤਾਰਿਆ ਜੇ ਉਤਾਰਿਆ ਹੋਇਆ ਸੀ ਤੇ ਅਸੀਂ ਚੜਾ ਦਿੱਤਾ ਜਿਹੜੇ 34,000 ਇੰਡੀਅਨ ਜਿਹੜੇ ਉੱਥੋਂ ਦੇ ਬਰਸ਼ਿੰਦੇ ਨੇ ਜਿਹਨਾਂ ਨੂੰ ਅਸੀਂ ਕਾਬਲੀ ਸਿੱਖ ਕਹਿੰਦੇ ਹਾਂ ਜਾਂ ਉਹਨਾਂ ਨੂੰ ਅਫਗਾਨਿਸਤਾਨ ਨੇ ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਲਿਆ ਸਕਦੇ ਹੋ ਜਦੋਂ ਕਿ ਸਦੀਆਂ ਤੋਂ ਉੱਥੇ ਵਸੇ ਹੋਏ ਨੇ ਮੈਂ ਵਿਕਰਮਜੀਤ ਉਹਨਾਂ ਨੇ ਕਿਹਾ ਕਿ ਸਾਡੇ ਇੰਟਰਸਟ ਅਸੀਂ ਬਹੁਤ ਸਾਰੇ ਪ੍ਰੋਜੈਕਟਸ ਜਿਹੜੇ ਹੈ ਉੱਥੇ ਕਰ ਰਹੇ ਹਾਂ ਇਹਦੇ ਨਾਲ ਕਿਹਾ ਦੇਖੋ ਇੱਕ ਮੇਨ ਚੀਜ਼ ਹੋਈ ਇਸ ਉਹਨਾਂ ਨੇ ਡਿਕਲੇਅਰ ਕਰਤਾ ਇਸਲਾਮਿਕ ਐਮੀਰੇਟਸ ਆਫ ਅਫਗਾਨਿਸਤਾਨ ਇਹਦੇ ਨਾਲ ਇੱਕ ਲੜਕੀਆਂ ਨੂੰ ਪੜ੍ਹਾਉਣ ਤੋਂ ਨਹੀਂ ਰੋਕਾਂਗੇ ਲੇਕਿਨ
ਪੜਦਾ ਜ਼ਰੂਰੀ ਹੈ, ਅਸੀਂ ਲੜਕੀਆਂ ਨੂੰ ਕੰਮ ਕਰਨ ਤੋਂ ਨਹੀਂ ਰੋਕਾਂਗੇ ਔਰ ਅਸੀਂ ਇਹਨਾਂ ਸੰਬੰਧ ਚੰਗੇ ਚਾਹੁੰਦੇ ਹਾਂ ਔਰ ਇਸ ਵੇਲੇ ਸਾਡੇ ਸਾਡੇ ਬਹੁਤ ਸਾਰੀਆਂ ਚੀਜ਼ਾਂ ਸਿੱਖੀ ਬਿਨਾਂ ਗੱਲਬਾਤ ਕੀਤੇ ਰਹਿ ਸਕਦੇ ਹਾਂ, ਪੋਸੀਬਲ ਨਹੀਂ ਕੂਟਨੀਤੀ ਨਾਲ ਚਾਹੇ ਬੈਕਡੋਰ ਤੱਕ ਕਰੋ, ਲੇਕਿਨ ਤੁਹਾਡੀ ਜੇ ਉਹ ਇਸ ਵੇਲੇ ਜ਼ਰੂਰੀ ਨੇ ਕਿਉਂਕਿ ਇੱਕ ਦੋਹਾ ਚ ਗੱਲ ਕਰ ਰਿਹਾ, ਦੂਸਰੇ ਪੂਰਾ ਵਰਲਡ ਇਸ ਵੇਲੇ ਲੱਗਾ ਹੋਇਆ ਕਿ ਹਰ ਕੋਈ ਅਫਗਾਨਿਸਤਾਨ ਵੱਲ ਦੇਖ ਰਿਹਾ। ਅਮਰੀਕਾ ਦੀ ਹਿਸਟਰੀ ਜਿੱਥੇ ਵੀ ਉਹਨਾਂ ਨੇ ਇੰਟਰਵੈਂਸ਼ਨ ਕੀਤੀ ਹੈ ਜਾਣ ਵੇਲੇ ਇਮੀਡੀਏਟ ਵਿਦਡਰਾਅਲ ਹੋਏ ਹੈ, ਓਵਰਨਾਈਟ ਵਿਦਡਰਾਅਲ ਹੋਏ ਹੈ, ਅਫਗਾਨਿਸਤਾਨ ਚ ਵੀ ਕੋਈ ਹੋਇਆ, ਆਲ ਫੋਰਸਿਸ ਫੈਲ ਲਾਈਕ ਅ ਪੈਕ ਆਫ ਕਾਰਡਸ ਇਨ 3 ਡੇਜ਼। ਠੀਕ, ਅਸੀਂ ਸਾਰਾ ਪ੍ਰੈਜ਼ੀਡੈਂਟ ਦੌੜ ਗਿਆ, ਵਾਈਸ ਪ੍ਰੈਜ਼ੀਡੈਂਟ ਦੌੜ ਗਿਆ। ਠੀਕ ਠੀਕ ਹੈ, ਸਾਰੇ ਅਸੀਂ ਅਮਰੀਕਾ ਵੱਲ ਦੇਖਦੇ ਰਹਾਂਗੇ। ਠੀਕ ਠੀਕ, ਹਾਂ ਬੋਲੋ। ਕਿਉਂਕਿ ਆਈ ਥਿੰਕ ਵਨ ਵੈਰੀ ਇੰਪੋਰਟੈਂਟ ਇੰਪੈਕਟ ਔਨ ਇੰਡੀਆ ਵਿੱਚ ਵੀ ਸ਼ੁੱਡ ਜਿਹੜਾ ਕਸ਼ਮੀਰ 'ਤੇ ਇੰਪੈਕਟ ਹੋ ਸਕਦਾ ਹੈ, ਐਂਡ ਦੈਟ ਇਜ਼ ਵਨ ਆਫ ਦ ਰੀਜ਼ਨਸ ਵਾਈ ਆਰਟੀਕਲ 370 ਦੀ ਐਬਰੋਗੇਸ਼ਨ ਵੀ ਕੀਤੀ ਸੀ 2 ਸਾਲ ਪਹਿਲੇ, ਵਾਜ਼ ਦੀ ਐਕਸਟਰਨਲ ਡਿਵੈਲਪਮੈਂਟਸ ਇਨ ਅਫਗਾਨਿਸਤਾਨ। ਨਾਓ ਕਸ਼ਮੀਰ ਵਿੱਚ ਦੋ ਇੰਪੈਕਟਸ ਹੋ ਸਕਦੇ ਨੇ। ਵਨ, ਇਹ ਜਿਹੜਾ ਰੈਡੀਕਲਿਜ਼ਮ, ਜਿਹਾਦੀ ਰੈਡੀਕਲਿਜ਼ਮ ਆ ਰਿਹਾ ਹੈ ਵਿਦ ਤਾਲਿਬਾਨ ਵਿਕਟਰੀ, ਉਹ ਕਹਿਣਗੇ ਅਸੀਂ ਪਹਿਲਾਂ ਸੋਵੀਅਟ ਯੂਨੀਅਨ ਨੂੰ ਹਰਾਇਆ ਫਿਰ ਅਮੈਰੀਕਾ ਨੂੰ, ਇਹ ਕਸ਼ਮੀਰ ਵਿੱਚ ਲੋਕਾਂ ਨੂੰ ਐਕਸਾਈਟ ਕਰੇਗਾ, ਰਾਈਟ। ਸੈਕਿੰਡਲੀ, ਪਾਕਿਸਤਾਨ ਦੇ ਜਿਹੜੇ ਜੈਸ਼ ਏ ਮੁਹੰਮਦ ਔਰ ਲਸ਼ਕਰ ਏ ਤੋਇਬਾ ਦੇ ਜਿਹੜੇ ਹੈਗੇ ਨੇ ਓਪਰੇਟਿਵ, ਜਿਹੜੇ ਤਾਲਿਬਾਨ ਨਾਲ ਲੜੇ ਨੇ, 10,000 ਬੰਦਾ ਉੱਥੇ ਗਿਆ ਪਾਕਿਸਤਾਨ ਤੋਂ, ਦੇ ਵਿਲ ਫਾਇੰਡ ਸੇਫ ਹੇਵਨਸ ਇਨ ਅਫਗਾਨਿਸਤਾਨ। ਔਰ ਪਾਕਿਸਤਾਨ ਕਹੇਗਾ ਜੀ ਅਸੀਂ ਤਾਂ ਕੁਛ ਕੀਤਾ ਨਹੀਂ, ਅਫਗਾਨਿਸਤਾਨ ਤੋਂ ਹੀ ਆ ਰਹੇ ਨੇ, ਰਾਈਟ। ਸੋ ਉਹਨਾਂ ਦੇ ਸੇਫ ਹੇਵਨਸ ਵਿੱਚ ਉਹ ਟ੍ਰੇਨਿੰਗ ਕਰਕੇ, ਉਹਨਾਂ ਦੇ ਇਕੁਇਪਮੈਂਟ ਲੈ ਕੇ ਪਾਕਿਸਤਾਨ ਦੇ ਜੈਸ਼ ਏ ਮੁਹੰਮਦ ਔਰ ਲਸ਼ਕਰ ਏ ਤੋਇਬਾ ਰਿਨਿਊਡ ਸਟਰੈਂਥ ਨਾਲ ਕਸ਼ਮੀਰ ਆ ਸਕਦੇ ਹਨ, ਨੋਟ ਤਾਲਿਬਾਨ। ਦੇਖੋ, ਤਾਲਿਬਾਨ ਕਦੀ ਕਸ਼ਮੀਰ 'ਚ ਨਹੀਂ ਆਇਆ, ਜਿਹੜੇ ਅਸਲੀ ਤਾਲਿਬਾਨ ਨੇ ਉਹ ਕਦੀ ਕਸ਼ਮੀਰ 'ਚ ਨਹੀਂ ਆਏ, ਇਟ ਇਜ਼ ਦਾ ਜੈਸ਼ ਐਂਡ ਦਾ ਲਸ਼ਕਰ। ਠੀਕ ਠੀਕ ਹੈ, ਤੁਸੀਂ ਪਹਿਲਾਂ ਵੀ ਕਹੀ ਡਿਬੇਟ 'ਚ ਇਹ ਗੱਲ ਕਹੀ ਹੈ। ਚੰਨੀ ਸਾਹਿਬ, ਗਨੀ ਸਾਹਿਬ ਉੱਥੋਂ ਭੱਜ ਗਏ ਅਤੇ ਬਾਈਡਨ ਸਾਹਿਬ ਦੀ ਨਿੰਦਿਆ ਟਰੰਪ ਜੀ ਕਰਦੇ ਪਏ ਹੈ, ਮੈਂ ਇਸ ਕਰਕੇ ਜੀ ਲਾ ਕੇ ਗੱਲ ਕਰਦਾ ਪਿਆ ਚੰਨੀ ਸਾਹਿਬ, ਤੁਹਾਨੂੰ ਸੌਖਾ ਰਹੇ ਜਵਾਬ ਦੇਣਾ। ਚੰਨੀ ਸਾਹਿਬ, ਗਨੀ ਬਾਰੇ ਕੋਈ ਸਟੇਟਮੈਂਟ ਤੁਸੀਂ ਦੇ ਸਕਦੇ ਹੋ ਜਾਂ ਮਿਸਟਰ ਬਾਈਡਨ ਬਾਰੇ ਕੋਈ ਸਟੇਟਮੈਂਟ ਦੇ ਸਕਦੇ ਹੋ? ਦੇਖੋ, ਮਿਸਟਰ ਬਾਈਡਨ ਦਾ ਰੋਲ ਨਹੀਂ ਠੀਕ ਰਿਹਾ, ਕਿਉਂਕਿ ਜੇ ਤੁਸੀਂ 20 ਸਾਲਾਂ ਦੇ ਉੱਤੇ ਬੈਠੇ ਹੈਗੇ ਹੈ ਅਤੇ ਵਿਦਾਊਟ ਸਟਰੈਂਥਨਿੰਗ ਦੀ ਡੈਮੋਕ੍ਰੈਟਿਕ ਸੈਟਅਪ ਓਵਰ ਦੇ ਆ, ਤੁਸੀਂ ਵਿਦਰੋਲ ਕਰ ਰਹੇ ਹੈਗੇ ਆ, ਔਰ ਨਾਓ ਇਹੀ ਸੇਸ ਕਿ ਅਮੈਰੀਕਾ ਦੀ ਪਾਲਿਸੀ ਚੇਂਜ ਹੋ ਗਈ ਕਿ ਲੈਟ ਦੈਮ ਫਾਈਟ ਫਾਰ ਦੈਮਸੈਲਫ, ਵੀ ਆਰ ਨੋਬਡੀ ਟੂ ਕੰਟੈਸਟ ਫਾਰ ਦੇ ਰਾਈਟਸ। ਪਰ ਗੱਲ ਇਹ ਹੈਗੀ ਹੈ ਕਿ ਵੀ ਨੀਡ ਟੂ ਵੇਟ ਇਨ ਦੀ ਕਮਿੰਗ ਡੇਜ਼। ਚੰਨੀ ਸਾਹਿਬ, ਇਹਨੂੰ ਆਫੀਸ਼ੀਅਲ ਸਟੇਟਮੈਂਟ ਮੰਨਾਂ ਮੈਂ ਜਿਹੜੀ ਤੁਸੀਂ ਦੇ ਰਹੇ ਹੋ? ਨਹੀਂ, ਇਟਸ ਅ ਫੈਕਟ। ਠੀਕ ਉਹ ਤਾਂ ਫੈਕਟ ਹੈ, ਪਰ ਗੱਲ ਇਹ ਹੈਗੀ ਕਿ ਆਉਣ ਵਾਲੇ ਦਿਨ, ਜਿਸ ਤਰ੍ਹਾਂ ਵਿਕਰਮ ਜੀ ਨੇ ਵੀ ਕਿਹਾ ਹੈਗਾ ਕਿ ਯੂਐਨ ਸਿਕਿਉਰਿਟੀ ਕੌਂਸਲ ਦੀ ਪ੍ਰੈਜ਼ੀਡੈਂਟਸ਼ਿਪ ਜਿਹੜੀ ਇੰਡੀਆ ਕੋਲ ਹੈਗੀ ਹੈ, ਔਰ ਇਹ ਸਾਰਾ ਇਸ਼ੂ ਹੈਗਾ ਵਿਲ ਬੀ ਡਿਬੇਟਡ ਥਰੋਲੀ, ਔਰ ਯੂਐਨ ਕੀ ਕਹਿੰਦਾ ਹੈ, ਅਦਰ ਜਿਹੜੀਆਂ ਮੇਜਰ ਪਾਵਰਸ ਆਫ ਦੀ ਵਰਲਡ ਉਹ ਕੀ ਕਹਿੰਦੀਆਂ ਨੇ, ਉਹਦੇ ਮੁਤਾਬਕ ਕੋਈ ਫੈਸਲਾ ਲਿਆ ਜਾਏਗਾ। ਪਰ ਇਹਨਾਂ ਨੂੰ ਅਨਸਿਵਲਾਈਜ਼ਡ ਬੰਦਿਆਂ ਨੂੰ ਰੈਕਗਨਾਈਜ਼ ਕਰਨਾ, ਔਰ ਉਹ ਦੇਖੋ ਹੁਣ ਉਹ ਵੀ ਕਹਿ ਰਹੇ ਨੇ, ਈਵਨ ਤਾਲਿਬਾਨ ਕਹਿ ਰਿਹਾ ਕਿ ਜਿਹੜੇ ਲੋਕਲ ਥੀਵਸ ਨੇ ਉਹ ਲੁੱਟਣਾ ਸ਼ੁਰੂ ਕਰ ਦੇਣਗੇ, ਔਰ ਅਸੀਂ ਚੈੱਕ ਕਰਾਂਗੇ ਕਿ ਉਹ ਨਾਲ ਜਿਹੜੀ ਲੁੱਟ ਖੁੱਟ ਹੈ ਲੋਕਾਂ ਦੀ ਹੋਵੇ। ਮਤਲਬ ਇਹੋ ਜਿਹੇ ਬੰਦਿਆਂ ਤੋਂ ਜਿੱਥੋਂ ਕੋਈ ਯੂਨਿਟੀ ਆਫ ਕਮਾਂਡ ਨਹੀਂ ਹੈਗੀ ਇਹਨਾਂ ਦੇ ਆਪਣੇ, ਵੀ ਹੈਵ ਸੀਨ ਈਵਨ ਇਨ ਇੰਡੀਆ ਕਿ ਇਹ ਜਿਹੜੇ ਬੰਦੇ ਨੇ ਡਿਫਰੈਂਟ ਗਰੁੱਪਸ ਬਣ ਕੇ ਉਹਨਾਂ ਨੇ ਡਿਫਰੈਂਟ ਟੈਰੀਟਰੀਜ਼ ਦਾ ਕਬਜ਼ਾ ਕਰਕੇ ਲੁੱਟਣਾ ਸ਼ੁਰੂ ਕਰ ਦਿੱਤਾ। ਚਲੋ ਵਿਕਰਮ ਜੀ, ਇੱਕ ਮੈਨੂੰ ਸਟੇਟਮੈਂਟ ਤੁਸੀਂ ਦੇ ਦਿਓ, ਬਾਈਡਨ ਪ੍ਰਸ਼ਾਸਨ ਨੇ ਇਹ ਫੈਸਲਾ ਗਲਤ ਲਿਆ, ਭਾਰਤ ਸਰਕਾਰ ਇਹ ਆਫੀਸ਼ੀਅਲ ਸਟੇਟਮੈਂਟ ਦੇ ਰਹੀ ਹੈ ਜਾਂ ਦੇ ਸਕਦੀ ਹੈ ਜਾਂ ਦੇਤੀ ਹੈ? ਦੇਖੋ, ਭਾਰਤ ਸਰਕਾਰ ਅਮਰੀਕਾ ਦੇ ਖਿਲਾਫ਼ ਬੋਲੇਗੀ ਨਹੀਂ, ਇਹ ਬਿਲਕੁਲ ਕਹਿੰਦੇ ਨੇ ਅਮਰੀਕਾ ਦੇ ਬਣ ਗਏ ਨੇ ਜੂਨੀਅਰ ਪਾਰਟਨਰ, ਔਰ ਇਹ ਸਾਡੇ ਲਈ ਬੜੀ ਸੀਰੀਅਸ ਇੰਪਲੀਕੇਸ਼ਨਸ ਨੇ ਇਨ ਵਰਲਡ ਪੋਲੀਟਿਕਸ ਕਿ ਅਸੀਂ ਅਮਰੀਕਾ ਨਾਲ ਇੰਨੀ ਕਲੋਜ਼ਲੀ ਅਲਾਈਨਡ ਨੇ। ਤੁਸੀਂ ਦੇਖੋ, ਰਸ਼ੀਆ ਜਿਹੜਾ ਸਾਡਾ ਬਹੁਤ ਪੁਰਾਣਾ ਐਲਾਈ ਹੈ ਇਜ਼ ਨਾਓ ਕਮਿੰਗ ਵੈਰੀ ਕਲੋਜ਼ਰ ਟੂ ਪਾਕਿਸਤਾਨ। ਔਰ ਤੁਸੀਂ ਇੰਟਰਸਟਿੰਗ ਗੱਲ ਨੋਟ ਕਰੋ
कि जब इन दी ट्रॉयका प्लस मीटिंग हुई है ऑन अफगानिस्तान, रशियन एम्बेसडर टू अफगानिस्तान जामिद काबुलव ने बड़ी स्ट्रोंग स्टेटमेंट दी अगेंस्ट इंडिया। वो कहता जी एक तो इन्हों का इन्फ्लुएंस नहीं इंडिया का हम तालिबान कोई, सो असं इन्होंने मीटिंग में शामिल नहीं करा। दूजा कहता कि ये इंडिया विल ब्रिंग टू द मीटिंग इंडो पाक राइवलरी इन टू द मीटिंग, सो सानू एक प्रॉब्लम देगा। सो आई थिंक बाइडन सरकार ने जो किया है वह सिर्फ जो ट्रंप ने शुरू किया टिप्पणी नहीं आई तुसी ये कह रहे हो। एक होर छोटा ब्रेक, ब्रेक तो बाद असी आखिरी हिस्से विच आवांगे। खतरे च कौन कौन है, खतरे च कौन कौन है, यह सवाल बड़ा महत्वपूर्ण है। असी वार बार तुहानू ये कह रहे हैं, तो तालिबान ना टॉक होनी चाहिए है। तालिबान जिहड़े रस्ते ते हैगा कि उस रस्ते ते इस सारे दुनिया दियां सांझियां जिहड़ियां ताकतां हैगियां इकट्ठियां होकर एक मंच ते आ सकदियां, जां सारे आपदे आपदे मफाद देखदे पए आ। चाइना कहिंदा दोस्ताना संबंध चाहिए है, पाकिस्तान तालिबान दे नाल खड़ा हुंदा तुहानूं दिखाई दिंदा है। तो हुण इत्थे एक चर्चा छिड़ी पई है कि तालिबान किते भी जा सकता है, किते भी जा सकदा मतलब की है, कोई डराया तो नहीं जा रहा, वापस आ रहा। अफगानिस्तान ते तालिबान दे कब्जे दा पूरी दुनिया ते की असर है? चनी साहब, असी हुणे फैसला कर चुके हैं कि अफगानिस्तान साढ़े भारतीयों ने छड़ देना है, असी उन्हें ले आना उत्थों, क्योंकि उत्थे बहुत खतरा। देखो जिहड़े इवन लोकल्स ने वो भी बहुत खतरा महसूस कर रहे ने, और जिहड़े हिंदूज ने जां सिक्स ने जां होर हैगे ने इंडियन ओरिजिन दे बंदे ने, उन्हां नाल भी कोई पली नहीं इन्होंने पहला की, और हुण भी असी नहीं कंप्लेसेंट हो सकते कि उत्थे कोई ये भले का काम होएगा। पर गल यह हैगी कि असी इन्हां जिहड़ी एक वर्ल्ड पॉलिटिक्स दे नाल एक वर्ल्ड दी कूटनीति बनेगी उहदे नाल सानूं जरूर खड़ना पएगा, चलना पएगा, चलना चाहिए। और कोई भी ग्लोबली जिहड़ियां डेमोक्रेटिक फोर्सेस हैगियां ने उह इन्हां नूं रेकग्नाइज नहीं करनगे, ना ही रेकग्नाइज करन वाले, क्योंकि इन्हां दा जो आपां सारे छोकड़ पता। चलो प्रसव नाथ सिंह, भारत का हुण स्टैंड की रहना चाहिए, भारत को किन्दे वल देखना चाहिए? असी अमेरिका की गल तो वार बार कर ली, बाकी होर कंट्रीज भी है, रशिया, पाकिस्तान, चाइना, सारे सारे की गल होनी चाहिए है। असी इस तो पहला भी चाइना वाला भी देख चुके हैं, गलवान वाला मामला भी देख चुके हैं, उदों भी ये मामले उठे है वार बार। असी हुण कश्मीर की गल वार बार विक्रमजीत भी करते पे है। प्रसवनाथ सिंह, इस संदर्भ में मैं गल करना चाहना, डोमैसटिक पॉलिटिक्स तो बाहर निकल के विदेश नीति वल हुण कोई नवा कदम चुकया जाऊगा ज नहीं? प्रसवनाथ सिंह, ਸਾਡੇ ਸਟੇਟਸ ਨੇ ਨਾ ਉਹ ਅਫਗਾਨਿਸਤਾਨ ਦੇ ਵਿੱਚ ਬਹੁਤ ਹਾਈ ਨੇ, ਅਸੀਂ ਉਹਨਾਂ ਨੂੰ ਇਗਨੋਰ ਨਹੀਂ ਕਰ ਸਕਦੇ, ਅਸੀਂ ਇਹ ਨਹੀਂ ਕਰ ਸਕਦੇ। ਤਾਲਿਬਾਨ ਨੂੰ ਇਸ ਵੇਲੇ ਦੁਨੀਆ ਤੋਂ ਲੈਜੀਟੀਮੇਸੀ ਚਾਹੀਦੀ ਹੈ, ਤੇ ਆਹ ਟੋਕਿੰਗ ਸਾਨੂੰ ਵੀ ਫਾਇਦਾ ਉਠਾਉਣਾ ਚਾਹੀਦਾ ਹੈ। ਰੀਜ਼ਨ ਬਹੁਤ ਸਿੰਪਲ ਹੈ, ਸਾਡਾ ਇਨ ਦਾ ਪੈਕਟ ਹੈ, ਉਹਨਾਂ ਦੇ ਸਿਵਲ ਸਰਵੈਂਟਸ ਟਾਈਮ ਕਰਦੇ ਰਹੇ ਹਨ। एक चीज विक्रम जी ने जी बहुत इंपॉर्टेंट इना इस वेले जे असी ओना नाल एक दोस्ताना बिहेवियर या गलबात वाला बिहेवियर नहीं रखांगे, जिहड़ा इस्लामिक स्टेट है वो हमेशा कश्मीर वाल देखता रहा है, और ओना दा मतलब असी इस प्रेजेंट सिचुएशन नूं लैके कश्मीर दे विच कुछ ना कुछ अपनी प्रेजेंस ल्याण लई कुछ भी कर सकिए। इट इज ऑल मैटर ऑफ ग्रेट कंसर्न। सिर्फ यही नहीं है, भारतीय उथे हैगे ने जिहड़े बड़े सालां तों हैगे ने, असी सारिआं नूं नहीं लिया सकदे, जिहड़े आना चाहणगे या जिहड़े सरकार लई काम करदे ने कोई खतरा महसूस हुंदा उह आ सकदे ने, लेकिन जिहड़े और जिस तरह दे साडे प्रोजेक्ट्स ने असी ठीक है। विक्रमजीत, जिहड़ा तुसी पाकिस्तान की गल बार बार करते हो, कश्मीर की गल करते हो, चाइना की गल करते हो, मेरा सवाल है तालिबान नाल जे पाकिस्तान कंफर्टेबल हुंदा तां पाकिस्तान दे विच भी हालात जिहड़े सुखावे हुंदे, पर पाकिस्तान नूं भी तालिबान तो उन्ना ही खतरा रहिंदा जिन्ना कि बाकी मुल्कां रहिंदा, पर पाकिस्तान नूं इह दसना पैंदा मजबूरी आ पाकिस्तान दी, ते इस नाल तुसीं कश्मीर को जोड़दे वार रहे हो। देखो आई थिंक ये जिहड़ा एनालिसिस चल रहा है इंडिया विच कि जी पाकिस्तान इज़ टोटली विद दी तालिबान और वन टू वन, इज़ अ वेरी सिंपलिस्टिक एनालिसिस।
पाकिस्तान नू अगर तुसी उन्हां दी स्टेटमेंट देखो और चाइना दी भी वह भी अंदरों दे आर ऑलसो फीलिंग नर्वस क्योंकि तालिबान इस बारी जिहड़ा आया हैगा उहदे नाल जिहड़ियां फोर्सेज अलाइन ने वह पाकिस्तान दे अगेंस्ट ने। तुसी देखो जिहड़ा टी टी पी है तहरीके तालिबान वह बलूचिज नाल मिले होया हैगा बलूचिस्तान सैपरेटिस्ट जिहड़े इंसर्जेंट ने राइट नाउ दे कैन कॉज अ लॉट ऑफ ट्रबल। दूजा जिहड़ा पश्तून मूवमेंट की जिहड़ी पाकिस्तान विद इन पश्तून मूवमेंट की बड़ी प्रॉब्लम पै रही है पाकिस्तान में जिहड़े नॉर्दन एरियाज विच उन्होंने पश्तून मूवमेंट चल रही है वह डायरैक्टली इन्फ्लुएंस होएगी बाय तालिबान मूवमेंट तो पाकिस्तान में एक बड़ा इंटरनल थ्रैट पैदा हो सकता है बिकॉज ऑफ तालिबान। और तीसरी गल मैं ये कहना चाह रहा हाँ कि चाइना भी बहुत वड्डी प्रॉब्लम है क्योंकि ईस्ट तुर्कमिस्तान मूवमेंट जिहड़ा है वह तालिबान नाल अलाइंड हैगा और वो चाइना भी प्रॉब्लम क्रिएट कर सकता है। चाइना की चाहता है चाइना चाहता है कि असी पाकिस्तान अफगानिस्तान के थ्रू अपनी रोड्स बनाइए उन्होंने मिनरल रिसोर्स एक्सप्लॉयट करिए बट फॉर दैट दे नीड पोलिटिकल स्टेबिलिटी। अगर पोलिटिकल स्टेबिलिटी नहीं आएगी अफगानिस्तान तो चाइना ये बड़ी प्रॉब्लम पेगी। मैं थोड़ा सवाल वाइडर करता है चाइना तो फिर इनका मतलब यह चाहता है जो पाकिस्तान को है पाकिस्तान उत्थे बैठा रहे जो इंडिया को है इंडिया उत्थे बैठा रहे जो अफगानिस्तान को है अफगानिस्तान जो जो हालात है स्टेबल रहन चाइना यह चाहता है। चाइना की एक फंडामेंटल प्रमाइज ऑफ फॉरन पॉलिसी है तुम उन्हें सारी स्टेटमेंट देखो एक गल कहें रिपीटडली वी वॉन्ट रीजनल पीस एंड स्टेबिलिटी राइट। और वूहन 2018 जब प्रधानमंत्री मोदी जी और शी जिनपिंग की मीटिंग हुई सी तो एक एग्रीमेंट हुई सी कि इंडिया एंड चाइना विल वर्क टूगैदर इन अ थर्ड कंट्री और वह पहला पार्ट से ट्रेनिंग अफगानिस्तान डिप्लोमैट्स टूगैदर बट असी उन्होंने अबैंडन करता। सो साडा जिहड़ा चांस सी टू अलाइन विद चाइना एंड यू नो टू फॉर्म सम काइंड ऑफ अ बैटर अरेंजमेंट इफ द तालिबान टेक्स ओवर विच दे हैव डन वो असी गवाता क्योंकि असी अमेरिका नू देखते रहे। विक्रम जी गल तो यही है ना तुसी कहने चाइना नाल सानू थोड़ा बहुत तुरना चाहिए तो असी अमरीका नू छड्ड नहीं सकते। नहीं देखो अगर तुसी अमरीका 6,000 मील दूर है तुहाडे तों इट इज़ नॉट अ रिलायबल पार्टनर ठीक है उन्हें तो तुहानू छड्ड देना अपने सूट करते तो चाइना साडा गुआंढी है पाकिस्तान साडा गुआंढी हैगा। तुसीं मैनूं ये दसो कि बीजेपी सरकार की बड़ी फेमस अपने आप नूं इन्हां ने ना इवेंट मैनेजमेंट बड़े वधिया ने कि साडे जी जयशंकर फॉरन मिनिस्टर है बहुत वधिया जी ये वो टू आर वैसट टू इंडियाज वैसट साडी फॉरन पॉलिसी की अचीवमेंट देखो की है पाकिस्तान नाल दुश्मनी चाइना नाल दुश्मनी ईरान नाल असी ईरान नूं असी डंप करता बिकॉज ऑफ अमेरिका अफगानिस्तान विच साडा होल्ड खत्म हो ही जा रहा। मैनू अच्छा एक बंगलादेश टू आर ईस्ट है वो असी थोड़ी साड़ी ठीक चल रही है। सो साड़ी फॉरन पॉलिसी इज टोटली यू नो गाइडेड बाय डोमेस्टिक पोलिटिकल इंट्रस्ट इन्हों की जी आर एस एस आइडियोलॉजी हैगी है और इन जे पोलिटिकल इंट्रस्ट है। सो सानू यदा नुकसान ना हो जाए ओनली थिंग विच विल नाउ हैपन इज इन द लोंग रन ये होगा कि अफगानिस्तान विच रजीम चेंज होएगा जिस तरह बंगलादेश विच रजीम चेंज होए सी और पाकिस्तान came back into favor like with Khaled Azia for example Pakistan made a comeback in the end sanu taliban nal gal baat karni paugi taliban nal vi gal aur vi wait ke taliban nu koi setback hoye jinu kehnde na strategic patience ke taliban nu setback hoye koi hor bande aan ohde nal assi fer samjhota karke assi aaye। चनी साहब मैं तुहाडी जिहड़ी ओपोजिशन है उन्होंने नहीं सद्यागा पर ओपोजिशन दा एक सवाल अखीर दे विच फटाफट दस दो वो कहंदे अफगानिस्तान दे लई तुहाडी पॉलिसी की है क्लीयर कर दो। नहीं नहीं असी देखो जिस तरह विक्रमजीत ने भी और प्रोफेसर अवतार सिंह ने भी दसा है कि असी वी आलसो वॉन्ट पीस इन दी दिस सॉर्ट ऑफ पॉकेट ऑफ द ग्लोब असी बहुत पीसफुल चाहते हैं और जिहड़ी पॉलिसी चाइना की हैगी है एक्सपेंशनिज्म की और जिहड़ी इंटरनल स्ट्राइफ हैगी है इहदे विच पाकिस्तान दे विच उहदे नाल ਅਸੀਂ ਸਾਨੂੰ ਬਹੁਤ ਮਾੜੇ ਗੁਆਂਢੀ ਮਿਲੇ ਨੇ ਜਿਹੜੇ ਕਿ ਨਾ ਟਿਕਦੇ ਨੇ ਨਾ ਟਿਕਣ ਦਿੰਦੇ ਨੇ। ਸਰ ਗੁਆਂਢੀ ਤਾਂ ਬਦਲ ਨਹੀਂ ਜਾ ਸਕਦੇ ਚੰਨੀ ਸਾਹਿਬ ਗੁਆਂਢੀ ਬਦਲ ਨਹੀਂ ਜਾ ਸਕਦੇ ਸਰ ਪਰ ਸਾਨੂੰ ਇਹ ਹੈਗਾ ਕਿ ਅਸੀਂ ਆਪਣੇ ਆਪ ਨੂੰ ਕਿੱਦਾਂ ਸਿਕਿਉਰ ਕਰਨਾ ਹੈ ਕਿੱਦਾਂ ਸਟਰੋਂਗ ਕਰਨਾ ਹੈ। ਠੀਕ ਹਾਂਜੀ ਠੀਕ ਹੈ ਹਾਂਜੀ ਪ੍ਰੋਫੈਸਰ ਨਾਸ ਫਟਾਫਟ ਕੋਈ ਤਾਂ ਸਾਨੂੰ ਜ਼ਰੂਰਤ ਹੈ ਜੀ ਸਵੈ ਅਧਿਐਨ ਕਰਨ ਦੀ ਸਵਾਧਿਆਇ ਦੀ ਜ਼ਰੂਰਤ ਹੈ ਕਿ ਕਿਹੜਾ ਕੰਟਰੀ ਦੇ ਵਿੱਚੋਂ ਜਿਹੜਾ ਸਾਡੇ ਕੁਸ਼ਤੀ ਨਿਭਾ ਰਿਹਾ ਹੈ ਕੀ ਸ਼੍ਰੀਲੰਕਾ ਸਾਡੇ ਨਾਲ ਹੈ ਕੀ ਮਿਆਂਮਾਰ ਈਵਨ ਭੂਟਾਨ ਵੀ ਅੱਜ ਜਨਾ ਉਹ ਸਾਡੇ ਤੋਂ ਮਦਦ ਲੈਂਦਾ ਚਾਈਨਾ ਵੱਲ ਦੇਖ ਰਿਹਾ ਨੇਪਾਲ ਨੇ ਅੱਖਾਂ ਸਾਨੂੰ ਦਿਖਾ ਦਿੱਤੀਆਂ
ਅਸੀਂ ਕੁਛ ਤਾਂ ਸਵੈਰੇ ਸਾਡੀ ਪ੍ਰੋਬਲਮ ਹੋ ਸਕਦੀ ਹੈ, ਸਾਡੀ ਕਿਸੇ ਨੇਬਰ ਨਾਲ ਵੀ ਨਹੀਂ ਬਣਦੀ, ਸਾਰੇ ਨੇਬਰ ਹੀ ਮਾੜੇ। ਜਦੋਂ ਤੱਕ ਅਸੀਂ ਆਪਣੇ ਅੰਦਰ ਝਾਤ ਨਹੀਂ ਮਾਰਾਂਗੇ, ਸਾਨੂੰ ਸਾਡੇ ਇਸ ਵੇਲੇ ਅਫਗਾਨਿਸਤਾਨ ਸਾਡਾ ਇੱਕ ਦੋਸਤ ਸੀ, ਪਿਛਲੇ ਦੋ ਪ੍ਰੈਜ਼ੀਡੈਂਟ ਸੀ ਚਾਹੇ ਅਸ਼ਰਫ ਗਨੀ ਸੀ, ਇੰਡੀਆ ਨਾਲ ਉਹਨਾਂ ਦੇ ਰਿਲੇਸ਼ਨਸ ਬਿਲਕੁਲ ਠੀਕ ਠਾਕ। ਲੇਕਿਨ ਅੱਜ ਜਿਹੜਾ ਨਵਾਂ ਆ ਰਿਹਾ ਉਹ ਤੁਹਾਨੂੰ ਕਹਿ ਰਿਹਾ ਵੀ ਅਸੀਂ ਚੇਂਜ ਲੁੱਕ ਨਾਲ ਆ ਰਹੇ ਹਾਂ ਔਰ ਸਾਨੂੰ ਤੁਸੀਂ ਵਰਤ ਕੇ ਦੇਖ। ਚਲੋ ਕੇ ਪੀ, ਇੱਕ ਬੜੀ ਇੰਟਰਸਟਿੰਗ ਜਿਹੜੀ ਥਿਊਰੀ ਆ ਰਹੀ ਅੱਗੇ ਕਿ ਅਮੈਰੀਕਾ ਨੇ ਤਾਂ ਭੱਜ ਗਿਆ ਪਰ ਇੱਕ ਅਮੈਰੀਕਾ ਨੇ ਇੱਕ ਆਪਣੀ ਗ੍ਰੇਟ ਗੇਮ ਛੱਡਤੀ ਹੈ ਔਰ ਉਹ ਗ੍ਰੇਟ ਗੇਮ ਇਹ ਹੈਗੀ ਹੈ ਕਿ ਅਗਰ ਅਫਗਾਨਿਸਤਾਨ ਡੀਸਟੈਬਲਾਈਜ਼ ਹੋ ਜਾਂਦਾ ਬੜੀ ਬੁਰੀ ਤਰ੍ਹਾਂ ਅਤੇ ਇਹ ਜਿਹੜੀ ਸਰਾਊਂਡਿੰਗ ਕੰਟਰੀਜ਼ ਨੇ ਚਾਈਨਾ, ਰਸ਼ੀਆ, ਪਾਕਿਸਤਾਨ, ਇਹ ਇਹਨਾਂ ਨੂੰ ਬਹੁਤ ਨੁਕਸਾਨ ਹੋ ਸਕਦਾ। ਸੋ ਅਮੈਰੀਕਾ ਤਾਂ ਨਿਕਲ ਗਿਆ ਆਪਣਾ, ਠੀਕ ਹੈ, ਬਟ ਅਫਗਾਨਿਸਤਾਨ ਨੂੰ ਡੀਸਟੈਬਲਾਈਜ਼ ਕਰਕੇ ਇਟ ਵਿਲ ਡੀਸਟੈਬਲਾਈਜ਼ ਚਾਈਨਾ ਵਿਚ ਇਜ਼ ਦ ਗ੍ਰੇਟ ਗ੍ਰੇਟ ਪਾਵਰ ਰਾਈਵਲਰੀ ਵਿਦ ਦ ਯੂ ਐਸ ਵਿਦ ਅਮੈਰੀਕਾ। ਅਮਰੀਕਾ ਹਾਰਿਆ ਨਹੀਂ ਗਾ, ਹਾਂ ਅਮਰੀਕਾ ਕੀ ਪਤਾ ਗੇਨ ਹੋ ਜਾਵੇ। ਚਲੋ ਬਹੁਤ ਧੰਨਵਾਦ ਵਿਕਰਮ ਜੀ ਤੁਹਾਡਾ, ਪ੍ਰਸਵਨਾਥ ਸਿੰਘ ਤੁਹਾਡਾ ਬਹੁਤ ਧੰਨਵਾਦ ਅਤੇ ਚੰਨੀ ਸਾਹਿਬ ਤੁਹਾਡਾ ਬਹੁਤ ਧੰਨਵਾਦ। ਸਾਰੇ ਪੈਨਲਿਸਟ ਨੇ ਇੱਕ ਗੱਲ ਕਹੀ ਹੈ ਕਿ ਸਵੈ ਪੜਚੋਲ ਕਰਨ ਦੀ ਜ਼ਰੂਰਤ ਹੈ। ਚੰਨੀ ਸਾਹਿਬ ਇਹ ਗੱਲ ਨਹੀਂ ਕਹਿ ਸਕਦੇ ਕਿਉਂਕਿ ਚੰਨੀ ਸਾਹਿਬ ਦੀ ਪਾਰਟੀ ਲਾਈਨ ਹੈ, ਪਰ ਸਵੈ ਪੜਚੋਲ ਕਰਨਾ ਚਾਹੀਦਾ, ਕਿਵੇਂ ਕਰਨਾ ਚਾਹੀਦਾ, ਡਾਇਲੌਗ ਕਿਵੇਂ ਹੋਣੀ ਚਾਹੀਦੀ ਹੈ, ਤਾਲਿਬਾਨ ਚੰਗਾ ਹੈ ਮਾੜਾ ਹੈ ਸਾਨੂੰ ਨਹੀਂ ਪਤਾ ਗਾ, ਪਰ ਜੋ ਹਾਲਾਤ ਹੈ ਉਹ ਉਸ ਹਾਲਾਤਾਂ ਦੇ ਮੁਤਾਬਕ ਅੱਜ ਸਾਨੂੰ ਸੋਚਣ ਦੀ ਜ਼ਰੂਰਤ ਹੈ ਕੀ ਹੈ, ਜੇ ਚੇਂਜ ਹੈ ਚੇਂਜ ਦੇ ਨਾਲ ਸਾਨੂੰ ਕਿਵੇਂ ਆਪਦਿਆਂ ਨੂੰ ਬਦਲਣਾ ਪਵੇਗਾ, ਸਵਾਲ ਇਹ ਵੀ ਹੈਗਾ। ਅਤੇ ਆਰਥਿਕ ਨੀਤੀ ਅਤੇ ਵਿਦੇਸ਼ ਨੀਤੀ ਅਤੇ ਡੋਮੈਸਟਿਕ ਜਿਹੜੀ ਪੋਲੀਟਿਕਸ ਹੈਗੀ ਹੈ ਇਹਨਾਂ ਸਾਰਿਆਂ ਨੂੰ ਵੱਖੋ ਵੱਖਰੇ ਕਰਕੇ ਦੇਖਣਾ ਪਵੇਗਾ ਅਤੇ ਫਿਰ ਹੀ ਸਾਨੂੰ ਪਤਾ ਲੱਗੇਗਾ ਖਤਰੇ 'ਚ ਅਸੀਂ ਕਿੰਨੇ ਹਾਂ ਅਤੇ ਸਾਡੇ ਗੁਆਂਢੀ ਕਿੰਨੇ ਹੈ ਅਤੇ 6000 ਮੀਲ ਦੂਰ ਬੈਠਾ ਅਮਰੀਕਾ ਕਿੰਨਾ ਹੈਗਾ। ਅਮਰੀਕਾ ਕਿਤੇ ਸਾਡੇ ਨਾਲ ਕੋਈ ਗੇਮ ਤਾਂ ਨਹੀਂ ਖੇਡ ਗਿਆ, ਸਾਨੂੰ ਇਹ ਸਵਾਲ ਵੀ ਵਾਚਣਾ ਪਵੇਗਾ ਅਤੇ ਸੋਚਣਾ ਪਵੇਗਾ। ਅਫਗਾਨਿਸਤਾਨ ਨਾਲ ਸਾਡੀ ਦੋਸਤੀ ਸੀ, ਹੈ, ਰਹੇਗੀ, ਪਤਾ ਨਹੀਂ। ਬਹੁਤ ਧੰਨਵਾਦ।